इस बार जिहड़े वड्डे चेहरे ने ये सारे तुहाडे तों परे हो चुके ने। कि इस बार वड्डे चेहरियां तों बिना जिहड़ी आम आदमी पार्टी पंजाब आ उह किद्दां सरवाइव करेगी दुबारा? जिहड़े बंदे सुखबीर बादल नूं आपदा लीडर मंनदे आ, मैं उहनां बंदे दा करदार नहीं हो सकदा। एस एस पी फरीदकोट रहे सिमरजीत सिंह मान और चार नहंग सिंघां नूं खारे पिंड दे नाल संबंध सी, उह गुरद्वारा साहब चों कढ के इस बंदे ने आप गोलियां नाल भुन्निया। दो बार सरकार तुहाडी बन चुकी है दिल्ली दे विच, पर मंत्री मंडल विच एक भी तुहाडा सिख चेहरा नहीं गया। कीड़े दिल्ली के सिख हो केजरीवाल को वोट नहीं पाते? इन्हां दी राजकरण की कोई नीति नहीं, इन्हां दी लुट नीति। अरविंद केजरीवाल के उपर ये इल्जाम लगता भी वह पार्टी ताना शाह रवैये ना चला। कल्ली आम आदमी पार्टी है जिहड़ी ईवीएम मशीनों का विरोध करती है, तो यह दूजियां पार्टियां विरोध क्यों नहीं कर रही? मेरी दिली इच्छा है भी भगवंत मान नूं साडा सीएम होना चाहिए। जिहड़े बंदिआं नूं लोक डीकदे हुंदे सी जदों पहली वारी मुख्यमंत्री बणिआ सी, तां सड़कां ते आया, लोक सड़कां ते खड़े सी, ते अज कैप्टन अमरिंदर सिंह घरों निकल तों डरदा वी बाहर गया तां लोक रो रहे। बाहर सत श्री अकाल जी, नवोदया टीवी देख रहे हो ते मैं हाँ सुखबीर सिंह चैणा। हर वार किसी वक्री शख्सियत दे नाल तुहानूं रूबरू करवाउंदे हां। तो इस समय साढ़े नाल ने आम आदमी पार्टी दे पंजाब दे चर्चित आगू गुरदित सिंह सेखों। 2017 दे विच गुरदित सिंह सेखों आम आदमी पार्टी दे वनियों फरीदकोट तो चोण भी लड़ते ने, दूसरे नंबर दे उत्ते रहिंदे ने। उस तो बाद लगातार ये आम आदमी पार्टी दे नाल जुड़े हुए ने और इस समय जिहड़ा है हलका इंचार्ज के तौर के उत्ते आम आदमी पार्टी नूं सेवा दे रहे हैं। आओ नवोदया टीवी दे वल्लों आपां उन्हां नूं जी आया कहने आ। सेखों साहब, सब तो पहलां तुहानूं जी आया नूं सत श्री अकाल जी। सारे ही नवोदया टीवी दे दर्शकों नूं सत श्री अकाल, वाहिगुरू जी का खालसा, वाहिगुरू जी की फतह। अच्छा सेखों साहब, आपां सवालों का सिलसिला इत्थों शुरू करदे आ। 2017 क्योंकि तुसीं आम आदमी पार्टी दे जिहड़े शुरुआती मैंबर ने उन्हां दे विच्चों आ, जदों तो आम आदमी पार्टी बनी तुसीं उदों तों विच्चों आम आदमी पार्टी दे। 2017 दे विच लगदा सी वी सरकार बन जाएगी, सोशल मीडिया दे उत्ते तां विभाग वंड भी हो गई सी, इदां हो गया सी। उस तों बाद 100 दी थां दे उत्ते गल 20 ते निबड़ गई। इस वार जिहड़ी है की लग रहा पंजाब दी हवा की कह रही है? असल दे विच अपने पिंडां दे विच जिहड़ी पुरानी हुंदी सी इक नूरा कुश्ती कहिंदे सी, ते जां साडे इलाके च कहिंदे सिद्धू करके, सिद्धू कर जाणा मतलब रल जाणा, इह सिद्धू करके खेड गए। कांग्रेस ने कालियां दी सपोर्ट कीती, कालियां ने कांग्रेस दी सपोर्ट कीती, इह हर जगह ते वंड वंड के इत्थों 10 किलोमीटर ते जा के दूजी पार्टी दी सपोर्ट करती, अगे जा के होर दूजी दी करती, तां उह रल के जिहड़ी इन्हां ने गेम खेडी और लोकां ने बहुत वड्डी मार्जन दे नाल 40,000 वोट मेरे वर्गे बंदे नूं जिहदा पोलीटिक्स दे नाल कोई संबंध ही नहीं, बास्केटबाल दे खिडारी सी, पुलिस की नौकरी की, उस तों बाद समाज सेवा की, लोगों के इशुआ से लड़ना, तो साडा तां संबंध ही नहीं सी कोई, पर फिर भी 40,000 वोट लैके असी संतुष्ट हाँ लोगों के इस कार्ज तो, क्योंकि जिहड़े बंदे दूजियां दोनों धिरां ने जो कुछ किया, करोड़ करोड़ रुपए की दारू पियाती, 5-5 करोड़, 4-4 करोड़, 10-10 करोड़ रुपये इलैक्शन से लाया, तो फिर भी वह बंदे जिहड़े बंद ने करोड़ की दारू पियाई, 4.5 करोड़ दियां वोटां खरीदियां, वह तीजे नंबर पर चला गया। तो जागृति सी लोगों की, तो वह जागृति दे नाल बहुत वधिया रिजल्ट आया, 20 बंदे साढ़े जिते, असी विरोधी धिर च बैठे, पिछले 5 साल असी ठोक के काम किया, सरकार के विरोध के लड़े हाँ कितने भी जिते कोई सरकार करती सी, तां क्योंकि हर चीज़ नूं बनने ते टाइम लगता। दिल्ली दे विच बहुत वड्डा केजरीवाल साहब पिछले 20 सालों तो आपदा परिवर्तन के नाँ ते एक संस्था चला के लोगों के जुड़े हुए सी, वह भी उहदे विच काउंट होया, तां इह पिछली वारी दी साडी हार नहीं सी, असल दे विच उह जित सी। और दूजी जिहड़ी बेईमानी करके जिहड़ियां साडियां सीटां घटा के उहदा जिहड़ा हैगा उह हुण लोकां नूं पता लग गया वी हुण जे आह तुसीं देख लो बेअदबी दे उत्ते किन्नियां सीटां बणातियां, किन्ने इन्हां ने जिहड़े हैगे उह जजां दियां नियुक्तियां करके, पर की कीता? जस्टिस जोरा सिंह नूं अकालियां ने बनाया सी और जस्टिस जोरा सिंह दी रिपोर्ट तक नहीं फड़ी, उहदी कोई सपोर्ट नहीं कीती सरकार ने,
ਵੀ ਯਾਰ ਤੁਸੀਂ ਤੁਹਾਡੇ ਤੁਸੀਂ ਕਿਹੜਾ ਸਪੋਰਟ ਲਾਗੂ ਕਰਨੀ, ਪਰ ਤੁਹਾਨੂੰ ਪਤਾ ਤਾਂ ਲੱਗ ਰਿਹਾ, ਪਰ ਕਿਉਂਕਿ ਚੋਰ ਸੀ। ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਵੀ ਉਵੇਂ ਤੁਰੀ ਫਿਰਦੀ ਹੈ। ਕੁੰਵਰ ਵਿਜੇ ਪ੍ਰਤਾਪ ਨੂੰ ਲਾਇਆ, ਉਹਨਾਂ ਨੇ ਬੜੇ ਸ਼ਿੱਦਤ ਨਾਲ ਆਪਦਾ ਕੰਮ ਕੀਤਾ। ਜਦੋਂ ਮੌਕੇ 'ਤੇ ਪਹੁੰਚਿਆ ਉਦੋਂ ਕੋਰਟ ਦਾ ਸਹਾਰਾ ਲੈ ਕੇ ਉਹਨੂੰ ਜਿਹੜਾ ਹੈਗਾ ਉਹ ਪਾਸੇ ਕਰਤਾ। ਪਰ ਹੁਣ ਲੋਕ ਇਹ ਗੱਲ ਸਮਝ ਗਏ, ਇਸ ਵਾਰ ਅਕਾਲੀਆਂ ਅਤੇ ਕਾਂਗਰਸੀਆਂ ਨੂੰ, ਜਿਹੜੇ ਲੀਡਰਾਂ ਨੂੰ, ਆਮ ਜਿਹੜੇ ਪਿੰਡਾਂ ਦੇ ਲੋਕ ਆ ਉਹ ਤਾਂ ਸਾਡੇ ਵਰਗੇ ਪੀੜਤ ਭਰਾ। ਮੈਂ ਹਰ ਇਕੱਲੇ ਇਕੱਲੇ ਬੰਦੇ ਨੂੰ ਜਾਣਦਾ ਜਿਨ੍ਹਾਂ ਦੇ ਸੱਟਾਂ ਵੱਜੀਆਂ ਸੀ, ਉਹ ਜੋ ਅਕਾਲੀ ਵੀ ਸੀਗੇ, ਸਿੱਖ ਸੀਗੇ ਜਿਹੜੇ, ਉਹ ਕਾਂਗਰਸੀ ਵੀ ਸੀ। ਲੋਕ ਤਾਂ ਇਹ ਤਾਂ ਕਹਿੰਦੇ ਨੇ ਵੀ ਤੁਸੀਂ ਜਸਟ ਜੋਰਾ ਸਿੰਘ ਦੀ ਗੱਲ ਕੀਤੀ ਨਾਲ ਹੋਰ ਇੱਕ ਸੈੱਟ ਦੀ ਗੱਲ ਕੀਤੀ, ਲੋਕ ਇਹ ਵੀ ਕਹਿੰਦੇ ਨੇ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜਾ ਹੁਣ ਤੁਹਾਡੀ ਪਾਰਟੀ ਸ਼ਾਮਿਲ ਹੋਏ ਨੇ, ਕਿਤੇ ਨਾ ਕਿਤੇ ਪਰਦੇ ਦੇ ਪਿਛਲੇ ਪਾਸੇ ਤੋਂ ਤੁਹਾਡੇ ਨਾਲ ਪਹਿਲਾਂ ਹੀ ਇਹਨਾਂ ਦੇ ਸੰਬੰਧ ਸੀਗੇ। ਉਸੇ ਰਾਜਨੀਤੀ ਜਿਹੜੀ ਬਾਅਦ ਕੀਤੀ ਤੁਸੀਂ ਹੁਣ ਸ਼ਾਮਿਲ ਕਰ ਲਿਆ, ਪਰ ਕਿਤੇ ਨਾ ਕਿਤੇ ਪਰਦੇ ਦੇ ਪਿੱਛੇ ਤੁਹਾਡੇ ਨਾਲ ਪਿਛਲੇ ਗਲੀ ਉਹ ਸਹਿਮਤ ਸੀਗੀ, ਕੁੰਵਰ ਵਿਜੇ ਪ੍ਰਤਾਪ ਸਿੰਘ ਤੁਹਾਡੀ ਸੈਟਿੰਗ ਹੋ ਚੁੱਕੀ ਸੀ ਉਹਨਾਂ ਦੇ ਨਾਲ। ਇਹ ਅਕਾਲੀ ਦਲ ਦਾ ਇਹ ਇਲਜ਼ਾਮ ਆ ਤੁਹਾਡੇ ਉੱਤੇ? ਦੇਖੋ ਉਹਨਾਂ ਨੇ 9 ਚਲਾਣ ਪੇਸ਼ ਕੀਤੇ ਕੁੰਵਰ ਵਿਜੇ ਪ੍ਰਤਾਪ ਨੇ, ਔਰ 10ਵਾਂ ਉਹ ਚਲਾਣ ਸੀਗਾ ਜਿਹੜਾ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਜਾਂ ਇਹਨਾਂ ਦੇ ਚਹੇਤੇ ਜਿਹੜੇ ਵੱਡੇ ਲੋਕ ਸੀ ਉਹਨਾਂ ਦਾ ਨਾਂ ਸੀ ਉਹਦੇ ਵਿੱਚ, ਅਖਬਾਰਾਂ 'ਤੇ ਸੁਰਖੀਆਂ ਛਪ ਚੁੱਕੀਆਂ ਸੀ। ਜੇਕਰ ਉਹ ਸਾਡੇ ਨਾਲ ਰਲੇ ਹੁੰਦੇ ਤਾਂ ਉਹ ਇਦੋਂ 6 ਮਹੀਨੇ ਪਹਿਲਾਂ ਹੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਦੇ ਚੁੱਕੇ ਹੁੰਦੇ, ਕਿਉਂਕਿ ਸਾਰਾ ਸਿਸਟਮ ਉਹਨਾਂ ਨੇ ਆਪਦੇ ਢੰਗ ਨਾਲ, ਉਹਨਾਂ ਨੂੰ ਇਹ ਸੀ ਕਿ ਕਿਸੇ ਵੀ ਕਿਸਮ ਦੀ ਕੋਈ ਕਮੀ ਨਾ ਰਹੇ। ਉਹਨਾਂ ਨੇ ਪੂਰਾ ਇੱਕ ਜ਼ਿੰਮੇਵਾਰ ਪੁਲਿਸ ਅਫਸਰ ਵਜੋਂ ਉਹਨੂੰ ਜਿਹੜਾ ਹੈਗਾ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਹਰ ਗੱਲ ਨੂੰ ਉਹਨਾਂ ਨੇ ਤਿਆਰ ਕੀਤਾ। ਉਹਦਾ ਸਮਾਂ ਲੱਗਿਆ ਤਾਂ ਜਦੋਂ ਉਦੋਂ ਹੀ ਕਿਉਂ ਹਾਈ ਕੋਰਟ ਦੇ ਵਿੱਚ ਗਏ ਜਦੋਂ ਬਾਦਲਾਂ ਦਾ ਨਾਮ ਆਉਣ ਲੱਗਾ ਸੀ? ਜੇਕਰ ਉਹ ਸਾਡੇ ਨਾਲ ਰਲੇ ਹੁੰਦੇ ਤਾਂ ਬਾਦਲਾਂ ਦਾ ਉਹ ਪਹਿਲੇ ਚਲਾਣ 'ਚ ਨਾਂ ਪਾਉਂਦੇ। ਜੇ ਸਾਨੂੰ ਸਿਆਸੀ ਲਾਹਾ ਪਹੁੰਚਾਉਣਾ ਹੁੰਦਾ ਉਹਨਾਂ ਨੇ ਤਾਂ ਪਹਿਲੇ ਚਲਾਣ 'ਚ ਨਾਂ ਪਾਉਂਦੇ, ਹੁਣ ਨੂੰ ਬਾਦਲ ਜੇਲ੍ਹ ਦੇ ਵਿੱਚ ਹੁੰਦੇ। ਤਾਂ ਇਹ ਜਿਹੜੀਆਂ ਗੱਲਾਂ ਸਿਰਫ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਆ। ਔਰ ਬੱਚੇ ਬੱਚੇ ਨੂੰ ਪਤਾ, ਤੁਸੀਂ ਸਾਡੇ ਪਿੰਡਾਂ 'ਚ ਜਾ ਕੇ ਪੁੱਛ ਲਓ ਕਿ ਉੱਥੇ ਬਰਗਾੜੀ ਦੇ ਅੰਦਰ ਲੋਕ ਤੁਹਾਨੂੰ ਦੱਸਣਗੇ ਕਿ ਇਹ ਜਿਹੜਾ ਸਾਰਾ ਕਾਰਾ ਕਰਾਇਆ ਵਰਤਾਰਾ ਵਰਤਾਇਆ ਉਹਦੇ ਵਿੱਚ ਬਾਦਲ ਪਰਿਵਾਰ ਦਾ ਸਿੱਧੇ ਰੂਪ ਦੇ ਵਿੱਚ ਲੋਕ ਕਹਿੰਦੇ ਵੀ ਇਹਨਾਂ ਦਾ ਹੱਥ ਹੈ। ਅਸੀਂ ਤਾਂ ਅਸੀਂ ਇਸ ਗੱਲ ਨੂੰ, ਕਿਉਂਕਿ ਜਾਂਚ ਚੱਲ ਰਹੀ ਹੈ, ਜੇ ਉਹ ਜਾਂਚ ਚੱਲ ਰਹੀ ਸੀ ਅਸੀਂ ਕਦੇ ਨਹੀਂ ਇਹ ਗੱਲ ਕਹੀ, ਕਿਉਂਕਿ ਕੱਲ੍ਹ ਨੂੰ ਕੋਈ ਗੱਲ ਹੋਰ ਨਿਕਲਦੀ ਹੈ ਉਹ ਜਾਂਚ ਏਜੰਸੀਆਂ ਜ਼ਿੰਮੇਵਾਰ ਹੈ। ਪਰ ਹੁਣ ਅਸੀਂ ਜ਼ਿੰਮੇਵਾਰੀ ਨਾ ਕਹਿੰਦੇ ਹਾਂ ਵੀ ਬਾਦਲਾਂ ਦਾ ਹੱਥ ਹੈ ਵਿੱਚ, ਔਰ ਉਹਨਾਂ ਨੂੰ ਬਚਾਉਣ 'ਚ ਕੈਪਟਨ ਦਾ ਹੱਥ ਹੈ, ਇਹ ਅਸੀਂ ਕਹਿ ਰਹੇ ਹਾਂ। ਔਰ ਇਹ ਗੱਲ 100% ਸਹੀ ਹੈ। ਪਿਛਲੇ ਵਾਰ ਤੁਹਾਡੇ ਨਾਲ ਵੱਡੇ ਚਿਹਰੇ ਸੀ, ਸੁਖਪਾਲ ਸਿੰਘ ਖਹਿਰਾ, ਗੁਰਪ੍ਰੀਤ ਘੁੱਗੀ, ਉਸ ਤੋਂ ਬਾਅਦ ਫੂਲਕਾ ਸਾਹਿਬ ਤੁਹਾਡੇ ਨਾਲ ਸੀ, ਕੰਵਰ ਸੰਧੂ ਤੁਹਾਡੇ ਨਾਲ ਸੀ। ਇਸ ਵਾਰ ਜਿਹੜੇ ਵੱਡੇ ਚਿਹਰੇ ਨੇ ਇਹ ਸਾਰੇ ਤੁਹਾਡੇ ਤੋਂ ਪਰੇ ਹੋ ਚੁੱਕੇ ਨੇ। ਤੁਹਾਡੇ ਜਿੱਤੇ ਹੋਏ ਕਈ MLA ਵਿਧਾਇਕ ਨੇ ਜਿਹੜੇ ਪਰਮਲ ਸਿੰਘ ਖਾਲਸਾ, ਮਾਨਸ਼ਾਹੀਆ ਹੋਰੀ ਵੀ ਤੋਂ ਛੱਡ ਚਲੇ ਗਏ ਨੇ। ਕੀ ਇਸ ਵਾਰ ਵੱਡੇ ਚਿਹਰਿਆਂ ਤੋਂ ਬਿਨਾਂ ਜਿਹੜੀ ਆਮ ਆਦਮੀ ਪਾਰਟੀ ਪੰਜਾਬ ਆ ਉਹ ਕਿੱਦਾਂ ਸਰਵਾਈਵ ਕਰੇਗੀ ਦੁਬਾਰਾ? ਕੀ ਲੱਗਦਾ ਵੀ ਉਹ ਲਹਿਰ ਦੁਬਾਰਾ 17 ਵਾਲੀ ਤੁਸੀਂ ਬਣਾਉਣ ਵਿੱਚ ਕਾਮਯਾਬ ਹੋ ਜਾਓਗੇ? ਦੇਖੋ ਜਿਹੜੇ ਲੀਡਰ ਕੁਰਸੀਆਂ 'ਤੇ ਬੈਠੇ ਆ ਨਾ, ਉਹਨਾਂ ਨੂੰ ਲੀਡਰ ਬਣਾਉਣ ਵਾਲੇ ਲੋਕ ਆ, ਉਹ ਲੋਕ ਆ ਜਿਹੜੇ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਵੋਟਾਂ ਪਾਉਂਦੇ। ਜਦੋਂ ਵੋਟਰ ਇਹ ਮਨ ਬਣਾ ਲਏ ਕਿ ਮੈਂ ਵੋਟ ਪਾ ਕੇ ਸਰਕਾਰ ਦੀ ਤਬਦੀਲੀ ਲਿਆਉਣੀ, ਅਸੀਂ ਪਿਛਲੇ ਜਦੋਂ ਇਲੈਕਸ਼ਨ ਲੜਿਆ ਤਾਂ ਪੰਜਾਬ ਦੇ ਅੰਦਰੋਂ ਵੱਡੇ ਚਿਹਰਿਆਂ ਨੂੰ ਅਸੀਂ ਗਾਇਬ ਕਰਤਾ, ਦੂਜੀਆਂ ਪਾਰਟੀਆਂ ਦੇ ਵੀ ਬਹੁਤ ਵੱਡੇ ਵੱਡੇ ਚਿਹਰਿਆਂ ਨੂੰ ਅਸੀਂ ਧੁੰਦਲਾ ਕਰਤਾ ਆਮ ਆਦਮੀ ਪਾਰਟੀ ਨੇ। ਤਾਂ ਲੋਕ ਆ ਜਿਹੜੇ ਉਹ ਚਿਹਰਿਆਂ ਨਾਲ ਨਹੀਂ ਜੁੜਦੇ, ਇਹ ਤਾਂ ਐਵੇਂ ਭੁਲੇਖਾ ਹੁੰਦਾ ਬੰਦੇ ਨੂੰ। ਪ੍ਰਕਾਸ਼ ਸਿੰਘ ਬਾਦਲ ਤੋਂ ਵੱਡਾ ਕੋਈ ਚਿਹਰਾ ਨਹੀਂ ਅਕਾਲੀ ਦਲ ਦਾ, ਉਹ ਕਰੋੜਾਂ ਰੁਪਈਆ ਲਾ ਕੇ ਇਲੈਕਸ਼ਨ ਜਿੱਤਦੇ ਆ। ਸੁਖਬੀਰ ਬਾਦਲ ਪ੍ਰਧਾਨ ਹੈ, ਉਹ ਕਰੋੜਾਂ ਰੁਪਈਆ ਲਾ ਕੇ ਇਲੈਕਸ਼ਨ ਜਿੱਤਦਾ। ਕੈਪਟਨ ਅਮਰਿੰਦਰ ਸਿੰਘ ਕਰੋੜਾਂ ਰੁਪਈਆ ਲਾ ਕੇ ਇਲੈਕਸ਼ਨ ਜਿੱਤਦੇ ਆ। ਤਾਂ ਕਰੋੜਾਂ ਰੁਪਈਆ ਲਾ ਕੇ ਜਿਹੜੇ ਇਲੈਕਸ਼ਨ ਜਿੱਤਦੇ ਆ, ਜੇ ਇਹ ਵੱਡੇ ਚਿਹਰੇ ਹੋਣ ਤਾਂ ਇਹ ਫਿਰ ਇਹਨਾਂ ਨੂੰ ਲੋਕਾਂ ਨੇ ਊਂ ਜਿਤਾ ਦੇਣਾ ਚਾਹੀਦਾ। ਪਰ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਸਾਡੇ ਸਾਥੀ ਜਿੱਤੇ ਸੀ ਉਹਨਾਂ ਨੂੰ ਲੋਕਾਂ ਨੇ ਵੋਟ ਪਾਈ, ਸਰਕਾਰਾਂ ਤੋਂ ਦੁਖੀ ਹੋ ਕੇ ਲੋਕਾਂ ਨੇ ਵੋਟਾਂ ਪਾਈਆਂ ਸੀ, ਤਾਂ ਉਹਨਾਂ ਨੂੰ ਸ਼ਾਇਦ ਲੱਗਿਆ ਵੀ ਯਾਰ ਖਨੀ ਸਾਡੇ ਕਰਕੇ ਇਹ ਸਾਰੀ ਤਬਦੀਲੀ ਆਈ ਹੈ। ਹੁਣ ਪੰਜਾਬ ਦੇ ਅੰਦਰ 17 ਨਾਲੋਂ ਵੱਡੀ ਲਹਿਰ ਉੱਠ ਰਹੀ ਹੈ। ਮਾੜਾ ਟਾਈਮ ਇਉਂ ਲੱਗਦਾ ਹੁੰਦਾ ਇਹ ਗਰੀਲਾ ਯੁੱਧ ਹੈ, ਲੋਕ ਗਰੀਲਾ ਯੁੱਧ, ਪੰਜਾਬ ਦੇ ਲੋਕ ਆ ਇਹ ਹਮੇਸ਼ਾ ਗਰੀਲੇ ਯੁੱਧ ਦੇ ਵਿੱਚ ਜਿੱਤੇ ਆ, ਔਰ ਆਮ ਲੋਕ ਆ ਜਿਹੜੇ ਇਹਨਾਂ ਵੱਡੇ ਵੱਡੇ ਚਿਹਰਿਆਂ ਨੂੰ ਪਛਾੜ ਦੇਣਗੇ। ਇਹਨਾਂ ਨੂੰ ਪਤਾ ਵੀ ਨਹੀਂ ਲੱਗਣਾ ਕਿ ਸਾਡੇ ਨਾਲ ਬਣਿਆ ਕੀ ਹੈ। ਵੱਡੇ ਵੱਡੇ ਲੀਡਰਾਂ ਦੀਆਂ ਪੰਜਾਬ 'ਚ ਜ਼ਮਾਨਤਾਂ ਜ਼ਬਤ ਹੋਣਗੀਆਂ। ਪਿਛਲੀ ਵਾਰੀ ਜਿਹੜਾ ਹੈਗਾ ਆਪਣਾ 20 MLA ਬਣਾਏ ਸੀ, ਐਤਕੀ ਤੁਸੀਂ ਦੇਖੋ ਸਰਕਾਰ ਬਣੂਗੀ ਔਰ ਇੰਨੀ ਮਜ਼ਬੂਤ ਸਰਕਾਰ ਬਣੂਗੀ ਕਿ ਜਿਹੜੇ ਫੈਸਲੇ ਇਹ ਜਿਹੜੀਆਂ ਸਰਕਾਰਾਂ ਨਹੀਂ ਕਰ ਸਕੀਆਂ ਅਸੀਂ ਉਹ ਫੈਸਲੇ ਕਰਕੇ ਦਿਖਾਵਾਂਗੇ ਔਰ ਲੋਕਾਂ ਨੂੰ ਉਹ ਕੰਮ ਕਰਾਂਗੇ ਜਿਹੜੇ ਅਸਲ ਰਾਜਿਆਂ ਨੂੰ ਕਰਨੇ ਚਾਹੀਦੇ।
ਜਦੋਂ 2017 ਦੀ ਤੁਹਾਡੀ ਪਾਰਟੀ ਦੀ ਹਾਰ ਦਾ ਕਾਰਨ ਦੱਸਦਾ, ਤੁਸੀਂ ਕਹਿ ਦਿੰਦੇ ਹੋ ਵੀ ਕੈਪਟਨ ਗੁਟਕਾ ਸਾਹਿਬ ਸਹੁੰ ਖਾ ਕੇ ਹਾਰ ਗਏ, ਪਰ ਜਿਹੜੇ ਤੁਹਾਡੇ ਵਿਰੋਧੀ ਨੇ ਉਹ ਇਹ ਇਲਜ਼ਾਮ ਲਾਉਂਦੇ ਨੇ ਵੀ ਇੱਕ ਤਾਂ ਆਮ ਆਦਮੀ ਪਾਰਟੀ ਵਿੱਚ ਟਿਕਟਾਂ ਮੁੱਲ ਵੇਚੀਆਂ ਗਈਆਂ ਤੁਹਾਡੇ ਬੰਦਿਆਂ ਵੱਲੋਂ, ਬਾਅਦ 'ਚ ਇਲਜ਼ਾਮ ਲੱਗਦੇ ਰਹੇ ਕਿ ਜਿਹੜੇ ਛੱਡ ਕੇ ਪਾਰਟੀ 'ਚ ਰਹਿ ਗਏ। ਦੂਜਾ, ਤੁਸੀਂ ਸੀਐਮ ਦਾ ਚਿਹਰਾ ਨਹੀਂ ਦੇ ਸਕੇ, ਕਿ ਤੁਸੀਂ ਇਹ ਵੀ ਕਾਰਨ ਮੰਨਦੇ ਹੋ ਵੀ ਟਿਕਟਾਂ ਦੀ ਜਿਹੜੀ ਸੀ ਉਹ ਵੇਚਵੱਟਤ ਹੋਈ ਜਾਂ ਸੀਐਮ ਦਾ ਚਿਹਰਾ ਨਹੀਂ ਦੇ ਸਕੇ, ਇਹ ਵੀ ਕਾਰਨ ਰਿਹਾ? ਦੇਖੋ, ਵਿਰੋਧੀ ਪਾਰਟੀਆਂ ਨੇ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਪਖੰਡ ਜਿਹੜਾ ਇਹਨਾਂ ਦਾ, ਉਹ ਪਖੰਡ ਕੀ ਹੈ ਕਿ ਇਹ ਦੱਸਣ ਵੀ ਅਕਾਲੀਆਂ ਨੇ ਅਤੇ ਕਾਂਗਰਸੀਆਂ ਨੇ ਜਾਂ ਬੀਜੇਪੀ ਨੇ ਰਲ ਕੇ ਪੰਜਾਬ ਦੇ ਵਿੱਚੋਂ ਕਿੰਨੇ ਅਰਬ ਰੁਪਈਆ ਪੈਸਾ ਲਾਇਆ। ਉਹ ਟਾਈਮ 'ਤੇ ਜਦੋਂ ਸਾਡੇ ਕੋਲ 10 ਰੁਪਈਏ ਨਹੀਂ ਲੋਕਾਂ ਕੋਲ ਹੁੰਦੇ ਸੀ, ਉਹਨਾਂ ਨੇ ਅਰਬਾਂ ਰੁਪਈਆ ਕਿੱਥੋਂ ਲਿਆਂਦਾ? ਉਹ ਗੱਲ ਨਹੀਂ ਕਰਦੇ। ਇੱਕ ਸੀਐਮ ਦਾ ਚਿਹਰਾ, ਜਦੋਂ MLA ਬਣਨਗੇ ਤਾਂ ਸੀਐਮ ਵੀ MLA ਦੇ ਵਿੱਚੋਂ ਹੀ ਬਣਨਾ, ਇਹਦੇ ਨਾਲ ਕੋਈ ਇੱਕ ਵੀ ਪ੍ਰਸੈਂਟ ਜਿਹੜੀ ਹੈਗੀ ਉਹ ਗੱਲ ਨਹੀਂ ਸੀ। ਪਰ ਇਸ ਵਾਰੀ ਅਸੀਂ ਇਹਨਾਂ ਨੂੰ ਹੁਣ ਤੋਂ ਹੱਕ ਠੋਕ ਕੇ ਕਹਿ ਰਹੇ ਹਾਂ, ਕੇਜਰੀਵਾਲ ਸਾਹਿਬ ਵੀ ਕਹਿ ਗਏ ਕਿ ਅਸੀਂ ਮੈਦਾਨ ਦੇ ਵਿੱਚ ਉਤਰਾਂਗੇ ਔਰ ਆਪਦਾ ਕਪਤਾਨ ਲੈ ਕੇ ਉਤਰਾਂਗੇ। ਤਾਂ ਚਿਹਰਾ ਸੀਐਮ ਦਾ, ਸੀਐਮ ਦਾ ਚਿਹਰਾ ਅਸੀਂ ਅਨਾਊਂਸ ਕਰਾਂਗੇ। ਦੂਜੀ ਜਿਹੜੀ ਗੱਲ ਇਹ ਆਪਣਾ ਵੀ ਉਹ ਵੱਡੇ ਚਿਹਰੇ ਸੀ ਜਾਂ ਕੁਛ ਸੀ, ਚਿਹਰੇ ਤਾਂ ਲੋਕ ਵੱਡੇ ਬਣਾਉਂਦੇ ਆ। ਸਧਾਰਨ ਬੰਦਿਆਂ ਨੂੰ, ਬੀਬੀ ਰੂਬੀ ਇੱਕ ਕਾਲਜ 'ਚ ਪੜ੍ਹਨ ਵਾਲੀ ਕੁੜੀ ਸੀ, ਉਹਨੂੰ MLA ਬਣਾਤਾ ਲੋਕਾਂ ਨੇ। ਹੋਰ ਜਿਹੜੇ ਬੰਦੇ ਕੋਈ ਪੱਤਰਕਾਰ ਨੂੰ ਬਣਾਤਾ, ਨੌਜਵਾਨ ਮੁੰਡਾ ਸੀ ਮੀਤ ਹੈਰ, ਉਹਨੂੰ MLA ਬਣਾਤਾ। ਤਾਂ ਇਹ ਲੋਕ ਬਣਾਉਂਦੇ ਆ। ਸਰਕਾਰਾਂ ਤਾਂ ਸਿਰਫ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ, ਵੀ ਲੋਕਾਂ ਦੇ ਵਿੱਚ ਇਹ ਗੱਲ ਨਾ ਜਾਵੇ ਵੀ ਕਰਪਸ਼ਨ ਕਰਕੇ ਜਾਂ ਕਿਤੇ ਨਾ ਕਿਤੇ ਮਸ਼ੀਨਾਂ ਦੀ ਹੇਰਾਫੇਰੀ। ਜਿਹੜੀ ਅੱਜ ਵੀ ਪਿਛਲੇ ਜਿਹੜੇ ਇਲੈਕਸ਼ਨ ਦਾ ਆਪਾਂ ਹਿਸਾਬ ਕਰੀਏ ਤਾਂ ਕਿਤੇ 10 ਬੰਦੇ ਖੜ੍ਹੇ ਆ, ਉਹਨਾਂ 'ਚੋਂ 8 ਵੋਟਾਂ ਆਪ ਦੇ ਝੋਲੇ ਜਾਂਦੀਆਂ। ਤੁਸੀਂ ਅਕਾਲੀ ਦਲ ਅਤੇ ਕਾਂਗਰਸ ਨੂੰ ਰਲ ਕੇ ਮੈਚ ਦਾ ਜਿਹੜਾ ਤੁਸੀਂ ਇਲਜ਼ਾਮ ਉਹਨਾਂ 'ਤੇ ਲਾਉਂਦੇ ਹੋ, ਦੂਜੇ ਪਾਸੇ ਜਿਹੜੇ ਤੁਹਾਡੇ ਵਿਰੋਧੀ ਨੇ ਉਹ ਇਹ ਵੀ ਕਹਿੰਦੇ ਨੇ ਵੀ ਅਸਲ ਦੇ ਵਿੱਚ ਜਿਹੜੀ BJP ਹੈ ਉਹ ਹਿੰਦੂਸ ਭਾਰਤ ਦੇ ਵਿੱਚੋਂ ਕਾਂਗਰਸ ਦਾ ਸਫਾਇਆ ਕਰਨਾ ਚਾਹੁੰਦੀ, ਇਸ ਕਰਕੇ ਕਾਂਗਰਸ ਦੀ ਥਾਂ ਦੇ ਉੱਤੇ ਉਹ ਆਮ ਆਦਮੀ ਪਾਰਟੀ ਨੂੰ ਪ੍ਰੋਜੈਕਟ ਕਰਦੀ ਹੈ, ਕਿਉਂਕਿ ਕੇਜਰੀਵਾਲ ਸਾਹਿਬ ਉਹਨਾਂ ਨੂੰ ਜ਼ਿਆਦਾ ਫਿੱਟ ਬੈਠਦੇ ਨੇ। ਇਸੇ ਕਰਕੇ ਕੇਜਰੀਵਾਲ ਸਾਹਿਬ ਜਦੋਂ 270 ਦੀ ਗੱਲ ਆਉਂਦੀ ਹੈ ਕਸ਼ਮੀਰ ਦੀ, ਅਤੇ ਕੇਜਰੀਵਾਲ ਸਾਹਿਬ ਜਿਹੜੇ ਚੁੱਪ ਕਰ ਜਾਂਦੇ ਨੇ, ਉਹ ਕਦੇ ਵੀ ਕਸ਼ਮੀਰ ਵਾਲਿਆਂ ਦੇ ਹੱਕ 'ਚ ਨਹੀਂ ਬੋਲਦੇ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਦੇਖੋ, ਰਾਜਨੀਤੀ ਕੀ ਹੈ? ਝੂਠ, ਇੱਕ ਇਹਨਾਂ ਦੀ ਕਹਾਵਤ ਹੈ, ਮਿਲਾ ਸ਼ਹਿਦ ਚਾਨਕੀਆ ਜੀ ਦੀ ਲਿਖੀ ਹੈ ਕਿ ਤੁਸੀਂ 100 ਵਾਰੀ ਝੂਠ ਬੋਲੋ ਤਾਂ ਲੋਕਾਂ ਨੂੰ ਸੱਚ ਲੱਗਣ ਲੱਗ ਪੈਂਦਾ। ਤੁਸੀਂ ਇੱਕ ਚੀਜ਼ ਵੇਖੋ, BJP ਦੀ ਸਟ੍ਰੈਟਜੀ ਦੇਖੋ, ਕਾਂਗਰਸ ਦੀ ਸਟ੍ਰੈਟਜੀ ਦੇਖੋ, ਇਹਨਾਂ ਦੀਆਂ ਸਟ੍ਰੈਟਜੀਆਂ ਮੈਚ ਕਰਦੀਆਂ। ਇੱਕ ਕਿਸੇ ਦੇ ਏਜੰਡੇ ਦੇ ਉੱਤੇ ਸਕੂਲ ਨਹੀਂ। ਅਰਵਿੰਦ ਕੇਜਰੀਵਾਲ ਨੇ ਸਕੂਲ ਬਣਾਇਆ, ਭਾਰਤ ਦੀ ਰਾਜਨੀਤੀ 'ਚ ਇੱਕ ਨਵਾਂ ਮੀਲ ਪੱਥਰ ਕਾਇਮ ਕੀਤਾ ਔਰ ਆਪਦੇ ਬਜਟ ਦਾ ਜਿਹੜਾ ਘੱਟੋ ਘੱਟ 25% ਹਿੱਸਾ ਜਿਹੜਾ ਉਹ ਐਜੂਕੇਸ਼ਨ 'ਤੇ ਖਰਚ ਕਰ ਰਹੇ ਹਨ ਕਿ ਲੋਕਾਂ ਨੂੰ ਐਜੂਕੇਟ ਕੀਤਾ ਜਾਵੇ। ਔਰ BJP, ਅਕਾਲੀ, ਕਾਂਗਰਸੀਆਂ ਦਾ ਇਹ ਏਜੰਡਾ ਹੈ ਕਿ ਸਰਕਾਰੀ ਸਕੂਲ ਬੰਦ ਕਰ ਦਿਓ, ਲੋਕ ਅਨਪੜ੍ਹ ਰਹੇ ਜਾਣ। ਦੂਜੇ ਪਾਸੇ ਹਸਪਤਾਲ ਹੈ, ਹਸਪਤਾਲ ਚਾਹੇ ਪੰਜਾਬ ਦੇ ਲਾ ਲਓ ਜਾਂ ਕਿਸੇ ਦੇ ਲਾ ਲਓ, ਇਕੱਲਾ ਅਰਵਿੰਦ ਕੇਜਰੀਵਾਲ ਆ ਜਿਹੜੇ ਹਸਪਤਾਲ ਅਤੇ ਮੁਹੱਲਾ ਕਲੀਨਿਕ ਦੀ ਗੱਲ ਕਰਦਾ। ਤੀਜੀ ਗੱਲ ਹੈ ਬਿਜਲੀ, ਜਿਹੜੇ ਕਾਰਪੋਰੇਟ ਘਰਾਣੇ ਇਸ ਦੇਸ਼ ਨੂੰ ਲੁੱਟ ਰਹੇ ਆ, ਜਿਹਨਾਂ ਕਾਰਪੋਰੇਟ ਘਰਾਣਿਆਂ ਨੇ BJP ਨੂੰ ਹੋਂਦ 'ਚ ਲਿਆਂਦਾ, ਜਿਨ੍ਹਾਂ ਨੇ ਕਾਂਗਰਸ ਨੂੰ, ਹੁਣ ਤੱਕ ਜੇ ਕਾਂਗਰਸ ਦੁਬਾਰਾ ਆਊਗੀ ਤਾਂ ਉਹਨਾਂ ਦੇ ਪੈਸਿਆਂ ਨਾਲ ਹੀ ਕਾਂਗਰਸ ਨੇ ਵੀ ਦੁਬਾਰਾ ਦੇਸ਼ ਦੇ ਅੰਦਰ ਆਉਣਾ। ਉਸੇ ਰਿਲਾਇੰਸ ਨੇ ਮੋਦੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਅਤੇ ਉਹੀ ਰਿਲਾਇੰਸ ਪੰਜਾਬ ਦੇ ਅੰਦਰ ਕੈਪਟਨ ਅਮਰਿੰਦਰ ਸਿੰਘ ਦੇ ਉੱਤੇ ਪੈਸੇ ਲਾ ਕੇ ਉਹਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਤਾਂ ਇਹ ਉਹਨਾਂ ਸਰਮਾਏਦਾਰਾਂ ਦੀਆਂ ਇਹ A ਟੀਮਾਂ ਲਾ ਲਓ, B ਟੀਮਾਂ ਲਾ ਲਓ। ਅਰਵਿੰਦ ਕੇਜਰੀਵਾਲ ਨੇ ਇੱਕ ਵਿਚਾਲੇ ਉਹ ਨਵੀਂ ਲੈਣ ਕੱਢੀ ਹੈ, ਉਹ ਹੈ ਕਿ ਲੋਕਾਂ ਨੂੰ ਪੜ੍ਹਾਓ, ਲੋਕਾਂ ਨੂੰ ਦਵਾਈਆਂ ਦਿਓ, ਉਹਨਾਂ ਨੂੰ ਬਿਜਲੀ ਸਸਤੀ ਦਿਓ। ਇਕੱਲਾ ਅਰਵਿੰਦ ਕੇਜਰੀਵਾਲ ਹੈ ਜਿਹੜਾ ਸਸਤੀ ਬਿਜਲੀ ਦੇ ਰਿਹਾ, 2500 ਰੁਪਈਆ ਇੱਕ ਬੰਦੇ ਨੂੰ ਬੁਢਾਪਾ ਪੈਨਸ਼ਨ ਦੇ ਰਿਹਾ ਬਜ਼ੁਰਗਾਂ ਨੂੰ, ਔਰਤਾਂ ਨੂੰ ਮੁਫ਼ਤ ਜਿਹੜੀ ਹੈਗੀ ਆ ਬੱਸਾਂ ਦੀ ਸੁਵਿਧਾ ਦੇ ਰਿਹਾ। ਔਰ BJP ਤਾਂ ਇਹ ਕਹਿੰਦੀ ਵੀ ਔਰਤਾਂ ਨੂੰ ਘਰੋਂ ਨਿਕਲਣਾ ਨਹੀਂ ਚਾਹੀਦਾ, ਕੁੜੀਆਂ ਨੂੰ ਪੜ੍ਹਾਉਣਾ ਨਹੀਂ ਚਾਹੀਦਾ। ਇਹਨਾਂ ਦੇ ਏਜੰਡੇ ਦੇ ਬਿਲਕੁਲ 100% ਉਲਟ ਅਰਵਿੰਦ ਕੇਜਰੀਵਾਲ ਜਿਹੜਾ ਜਾ ਕੇ ਉਹ ਦੋਨਾਂ ਪਾਰਟੀਆਂ ਦੇ ਖਿਲਾਫ਼ ਜਾ ਕੇ ਆਪਦੇ ਕੰਮ ਕਰ ਰਿਹਾ, ਵਿਕਾਸ ਕਰ ਰਿਹਾ ਔਰ ਦੁਨੀਆਂ ਨਾਲ ਮੱਥਾ ਲਾਉਣ ਦੀ ਗੱਲ ਕਰ ਰਿਹਾ। ਅਸੀਂ ਅੱਜ ਦੁਨੀਆਂ ਦੇ ਨਾਲ ਜੇ ਲੜਨਾ ਤਾਂ ਸਾਡੇ ਕੋਲ ਐਜੂਕੇਸ਼ਨ ਹੋਊਗੀ, ਅਸੀਂ ਤਾਂ ਲੜ ਸਕਦੇ ਹਾਂ। ਔਰ ਇੱਥੇ ਜਿਹੜੀਆਂ ਇਹ ਪਾਰਟੀਆਂ ਇਹ ਸਿਰਫ ਇੱਥੇ ਰਾਜ ਕਰਨ ਦੀਆਂ ਮਾਰੀਆਂ, ਇੱਥੋਂ ਦੇ ਲੋਕਾਂ ਨੂੰ ਅਨਪੜ੍ਹ ਰੱਖ ਰਹੀਆਂ। ਅਰਵਿੰਦ ਕੇਜਰੀਵਾਲ ਲੋਕਾਂ ਨੂੰ ਪੜ੍ਹਾਉਣਾ ਚਾਹੁੰਦਾ ਤਾਂ ਫਿਰ ਸਿਰਫ ਕੀ ਹੁੰਦਾ ਵੀ ਇਲਜ਼ਾਮ ਲਾਉਣ ਵਾਸਤੇ ਮੀਡੀਆ ਇਹਨਾਂ ਕੋਲ ਹੈਗਾ, ਵੱਡੇ ਕਾਰਪੋਰੇਟ ਹਾਊਸ ਜਿਹੜੇ ਆ
ਉਹੀ ਪੈਸੇ ਲੈ ਕੇ ਪੇੜ ਜਿਹੜੀਆਂ ਨਿਊਜ਼ ਲੱਗਦੀਆਂ ਉਹ ਬੀਜੇਪੀ ਦੀਆਂ ਲਾਉਂਦੇ ਆ, ਉਹੀ ਕਾਂਗਰਸ ਦੀਆਂ ਲਾਉਂਦੇ ਆ। ਤਾਂ ਸਾਡੇ ਤਾਂ ਜਿਹੜਾ ਸੋਸ਼ਲ ਮੀਡੀਆ 'ਤੇ ਜਾਂ ਤੁਸੀਂ ਜਿਹੜੇ ਕੋਈ ਛੋਟੇ ਚੈਨਲ ਆ ਜਿਹੜੇ ਕੋਈ ਆਪ ਬੰਦੇ ਚਲਾਉਂਦੇ ਆ ਉਹੀ ਸਾਡੀ ਗੱਲ ਕਰਦੇ ਆ, ਨਹੀਂ ਤਾਂ ਇਹਨਾਂ ਦੇ ਤਾਂ ਏਜੰਡੇ 'ਤੇ ਹੈ ਨਹੀਂ ਇਹ ਗੱਲਾਂ। ਤਾਂ ਦੂਜੇ ਪਾਸੇ ਕਰੋਨਾ ਦੇ ਦੌਰਾਨ ਅਰਵਿੰਦ ਕੇਜਰੀਵਾਲ ਨੇ ਆਪਦੇ ਲੋਕਾਂ ਨੂੰ ਬਚਾਉਣ ਵਾਸਤੇ ਹਰ ਘਰ ਤੱਕ ਦਵਾਈ ਪਹੁੰਚਾਈ ਕਿ ਲੋਕ ਹਸਪਤਾਲਾਂ ਦੇ ਵਿੱਚ ਭੀੜ ਨਾ ਵਧੇ। ਪੰਜਾਬ ਦੇ ਅੰਦਰ ਕੀ ਹੋਇਆ, ਹੋਰ ਸਟੇਟਾਂ 'ਚ ਕੀ ਹੋਇਆ ਕਿ ਚੌਂਕਾਂ 'ਚ ਰੋਕ ਰੋਕ ਕੇ ਲੋਕਾਂ ਦੇ ਨੱਕਾਂ ਦੇ ਵਿੱਚ ਡੱਕੇ ਮਾਰੇ ਜਾ ਰਹੇ ਔਰ ਡੱਕੇ ਮਾਰ ਮਾਰ ਕੇ ਪੇਸ਼ੈਂਟ ਵਧਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹਸਪਤਾਲਾਂ ਦੇ ਵਿੱਚ। ਜੇ ਇਹਨਾਂ ਵਰਗੀ ਰਾਜਨੀਤੀ ਅਰਵਿੰਦ ਕੇਜਰੀਵਾਲ ਕਰਦੇ ਤਾਂ ਦਿੱਲੀ ਦੇ ਵਿੱਚ ਲੱਖਾਂ ਲੋਕਾਂ ਨੇ ਹੋਰ ਮਰ ਜਾਣਾ ਸੀ। ਤੁਹਾਡੇ 'ਤੇ ਇਹ ਵੀ ਕਿਹਾ ਜਾਂਦਾ ਵੀ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਬੇਅਦਬੀ ਕਾਂਡ ਹੋਇਆ ਉਹਦੇ ਉੱਤੇ ਰਾਜਨੀਤੀ ਕਰਦੀ ਹੈ, ਕੀ ਇਹ ਸਹੀ ਹੈ? ਦੇਖੋ ਜਦੋਂ ਗੁਰੂ ਦੀ ਗੱਲ ਕਰੀਏ ਤਾਂ ਉਦੋਂ ਇੱਕ ਸਿੱਖ ਬਣ ਕੇ ਅਸੀਂ ਉਦੋਂ ਤੋਂ ਲੈ ਕੇ ਬਹੁਤ ਸਾਰੀਆਂ ਗੱਲਾਂ ਇਹ ਹੁੰਦਾ ਵੀ ਢਿੱਡ 'ਚ ਵੀ ਛਪਾਉਣੀਆਂ ਪੈਂਦੀਆਂ, ਦੁਸ਼ਮਣਾਂ ਦੀਆਂ ਗੱਲਾਂ ਵੀ ਛਪਾਉਣੀਆਂ ਪੈਂਦੀਆਂ। ਪਰ ਹੁਣ ਤੁਸੀਂ ਇਹ ਵੇਖੋ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਪਹਿਲੇ ਦਿਨ ਜਿੱਦੇ ਧਰਨਾ ਲੱਗਿਆ ਸੀ ਤਪਦੀ ਸੜਕ ਦੇ ਵਿੱਚ ਬਰਗਾੜੀ ਦੇ ਵਿੱਚ ਅਸੀਂ ਦੁਪਹਿਰੇ ਜਾ ਕੇ ਉੱਥੇ ਬੈਠੇ ਸੀ, ਉਦੋਂ ਮੈਂ ਪੋਲੀਟੀਸ਼ੀਅਨ ਵੀ ਨਹੀਂ ਸੀਗਾ, ਉਦੋਂ ਸਿਆਸਤਰਾ ਮੇਰਾ ਵਾਹ ਵਾਸਤਾ ਨਹੀਂ ਸੀ, ਸਮਾਜ ਸੇਵੀ ਸੀ। ਜਦੋਂ ਗੋਲੀਆਂ ਚੱਲਦੀਆਂ ਜਿੰਨੇ ਬੰਦੇ ਫੱਟੜ ਸੀ ਸਾਰਿਆਂ ਲਈ ਅਸੀਂ ਖੂਨ ਦਾ ਪ੍ਰਬੰਧ ਕੀਤਾ। ਉਦੋਂ ਬਾਅਦ ਖਾਲਸਾ ਏਡ ਵਾਲੇ ਆਏ, ਉਹਨਾਂ ਨੇ ਬੰਦਿਆਂ ਨੂੰ ਜਾ ਕੇ ਲੁਧਿਆਣੇ ਇਲਾਜ ਕਰਵਾਇਆ, ਬਹੁਤ ਸਾਰੇ ਬੰਦਿਆਂ ਦਾ ਜਿਹੜੇ ਲੋਕਲ ਰਹਿ ਗਏ ਸੀ ਉਹਨਾਂ ਦਾ ਇਲਾਜ ਕਰਵਾਇਆ, ਪਰਿਵਾਰਾਂ ਦੇ ਸੰਸਕਾਰ ਕਰਾਉਣ ਤੱਕ ਜਿਹੜੇ ਸਾਡੇ ਨੌਜਵਾਨ ਸ਼ਹੀਦ ਹੋਏ ਆ ਉੱਥੇ ਵੀ। ਤੁਸੀਂ ਸਰਾਵਾਂ ਪਿੰਡ ਦੇ ਵਿੱਚ ਜਾ ਕੇ ਤੁਸੀਂ ਪਤਾ ਕਰਿਓ ਭਾਈ ਗੁਰਜੀਤ ਸਿੰਘ ਦਾ ਸੰਸਕਾਰ ਆ ਜਿਹੜਾ 2 ਘੰਟੇ ਅਸੀਂ ਨਹੀਂ ਹੋਣ ਦਿੱਤਾ ਸੀ ਕਿਉਂਕਿ ਸਾਡੀਆਂ ਇੱਥੋਂ ਇਲਾਕੇ ਦੀਆਂ ਬੀਬੀਆਂ ਅਤੇ ਸਾਡੇ ਭਾਈ ਔਰ ਇੱਥੋਂ ਤੱਕ ਕਿ ਭਾਈ ਪੰਥਪ੍ਰੀਤ ਸਿੰਘ ਵੀ ਜੇਲ੍ਹ ਦੇ ਅੰਦਰ ਸੀ। ਸਾਡੀ ਇਹ ਡਿਮਾਂਡ ਸੀ ਕਿ ਸੰਸਕਾਰ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਰਿਹਾਅ ਕੀਤਾ ਜਾਵੇ ਔਰ ਉਹ ਗੱਲ ਮੰਨ ਕੇ ਅਸੀਂ 2 ਘੰਟੇ ਤੱਕ ਉੱਥੇ ਜਿਹੜਾ ਹੈਗਾ ਸਰਾਵਾਂ ਉੱਥੇ ਸੰਸਕਾਰ ਨੂੰ ਰੋਕ ਕੇ ਰੱਖਿਆ। ਔਰ ਜਿਹੜੇ ਅੱਜ ਕੱਲ੍ਹ ਪੰਥਕ ਘੁੰਮਦੇ ਜਿਹੜੇ ਕਹਿੰਦੇ ਵੀ ਇਹ ਹੈਗੇ ਉਹ ਸਾਰੇ ਬੰਦਿਆਂ ਦਾ ਜ਼ੋਰ ਲੱਗਿਆ ਸੀ ਕਿ ਦਵਾ ਦਾ ਸੰਸਕਾਰ ਕਰਾ ਦਈਏ, ਉੱਥੇ ਲੋਕਾਂ ਨੇ ਵੀਡੀਓ ਵੀ ਬਣਾਈਆਂ। ਪਰ ਮੈਂ ਉਸ ਗੱਲ 'ਚ ਦੂਜੇ ਪਾਸੇ ਅਸੀਂ ਜੇ ਇਹ ਗੱਲ ਕਰਨੀ ਹੋਵੇ ਕੋਟਕਪੂਰੇ ਤੋਂ 10 ਕਿਲੋਮੀਟਰ 'ਤੇ ਆਪਣਾ ਬਰਗਾੜੀ ਆ ਔਰ 10 ਕਿਲੋਮੀਟਰ 'ਤੇ ਸਰਾਏ ਨਾਗਾ, ਬਹਿਬਲ ਦੇ ਵਿੱਚ 2 ਨੌਜਵਾਨ ਸ਼ਹੀਦ ਹੋਏ ਆ, ਉਹਦਾ ਦੁੱਖ ਆ ਸਾਨੂੰ ਔਰ ਉਹਦੇ ਨਾਲ ਰਹੇ ਅੱਜ ਵੀ ਉਹਨਾਂ ਦੇ ਪਰਿਵਾਰ ਦੇ ਨਾਲ ਖੜੇ ਹਾਂ। ਔਰ ਇਹੀ ਸਿਮਰਜੀਤ ਸਿੰਘ ਮਾਨ ਸਰਾਏ ਨਾਗਾ ਦੇ ਵਿੱਚ ਜਾ ਕੇ ਗੁਰੂ ਘਰ 'ਚੋਂ ਕੱਢ ਕੇ ਜਦੋਂ SSP ਫਰੀਦਕੋਟ ਸੀ 4 ਨਿਹੰਗ ਸਿੰਘਾਂ ਨੂੰ ਸਹੁੰਆਂ ਪਾ ਕੇ ਵੀ ਤੁਸੀਂ ਬਾਹਰ ਆ ਜਾਓ ਮੈਂ ਤੁਹਾਨੂੰ ਨਹੀਂ ਮਾਰਦਾ ਔਰ 3 ਬੰਦੇ ਹੋਰ ਮਾਰ ਦੇਣੇ ਸੀ ਉਹ DC ਨੇ ਆ ਕੇ ਰੋਕਿਆ। ਜਦੋਂ ਮਾਨ ਸਾਹਿਬ SSP ਫਰੀਦਕੋਟ ਰਹੇ ਸਿਮਰਜੀਤ ਸਿੰਘ ਮਾਨ ਔਰ 4 ਨਿਹੰਗ ਸਿੰਘਾਂ ਨੂੰ ਖਾਰੇ ਪਿੰਡ ਦੇ ਨਾਲ ਸੰਬੰਧਿਤ ਸੀ ਉਹ ਗੁਰਦੁਆਰਾ ਸਾਹਿਬ 'ਚੋਂ ਕੱਢ ਕੇ ਇਸ ਬੰਦੇ ਨੇ ਆਪ ਗੋਲੀਆਂ ਨਾਲ ਭੁੰਨਿਆ। ਉਹ ਇਸ ਇਲਾਕੇ ਦੀ ਜਿਹੜੀ ਹੈਗੀ ਆ ਉਹ ਮੂੰਹ ਬੋਲਦੀ ਜਿਹੜੀ ਹੈਗੀ ਆ ਉਹ ਸੱਚਾਈ ਆ, ਕਿਸੇ ਤੋਂ ਮਰਜ਼ੀ। ਪਰ ਸਾਨੂੰ ਇਹ ਯਾਰ ਵੀ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿਣਾ, ਅਸੀਂ ਕਿਸੇ ਨੂੰ ਬਦਨਾਮ ਨਹੀਂ ਕਰਨਾ। ਜੇ ਕੋਈ ਬੰਦਾ ਗੁਰੂ ਗ੍ਰੰਥ ਸਾਹਿਬ ਲਈ ਅੱਜ ਲੜ ਰਿਹਾ ਇੱਥੇ ਫਰੀਦਕੋਟ 'ਚ ਆਉਂਦੇ ਆ ਮੰਡ ਆਉਂਦਾ ਉਹ ਇੱਥੇ ਕਹਿ ਕੇ ਜਾਂਦਾ ਵੀ 3 ਬੰਦਿਆਂ ਦੇ ਬੁੱਤ ਲਾਓ ਜੀ ਤੁਸੀਂ ਮੰਡ। ਮੰਡ ਜਿਹੜਾ ਇੱਕ ਪਾਗਲ ਬੰਦਾ ਕਹਿ ਲਓ ਆਪਣੀ ਪੱਗ ਨਾਲ ਜਿਹੜਾ ਜਿਹੜੇ ਬੰਦੇ ਨੂੰ ਸਿਰ 'ਤੇ ਦਿੱਤੇ ਹੋਏ ਤਾਜ ਦਾ ਨਹੀਂ ਪਤਾ, ਗੁਰਸਿਮਰਨ ਸਿੰਘ ਗੁਰਸਿਮਰਨ ਮੰਡ ਆ ਜਿਹੜਾ ਲੁਧਿਆਣੇ ਵਾਲਾ, ਇੱਥੇ ਆ ਕੇ DC ਨੂੰ ਮੰਗ ਪੱਤਰ ਦੇ ਕੇ ਜਾਂਦਾ ਵੀ 3 ਬੰਦਿਆਂ ਦੇ ਬੁੱਤ ਲਾਓ। ਉਸੇ ਟਾਈਮ ਦੇ ਉੱਤੇ ਮੰਡ ਮੰਗ ਪੱਤਰ ਦੇ ਰਿਹਾ DC ਨੂੰ ਔਰ ਉੱਤੇ ਸਿਮਰਜੀਤ ਮਾਨ ਦੇ ਬੰਦੇ ਬੈਠੇ ਆ, ਚਲੋ ਮੈਂ ਨਾਂ ਨਹੀਂ ਲੈਂਦਾ ਕਿਉਂਕਿ ਉਹ ਆਪਦੇ ਜਣੇ ਉਹ ਇਹ ਕਹਿੰਦੇ ਵੀ ਅਸੀਂ ਕੌਮ ਦੀ ਅਗਵਾਈ ਕਰ ਰਹੇ ਹਾਂ। ਉਹ ਬੰਦੇ ਇਹ ਕਹਿੰਦਾ ਵੀ 3 ਦੇ ਬੁੱਤ ਲਾਓ, ਉਹ ਕਹਿੰਦਾ 3 ਦੇ ਬੁੱਤ ਨਹੀਂ ਲਾਉਣੇ ਥੱਲੇ, ਜਿਵੇਂ ਆਪਾਂ ਥੱਲੇ ਖੜੇ ਹਾਂ ਇੱਥੇ ਮੰਡ ਕਹਿ ਰਿਹਾ ਵੀ ਬੁੱਤ ਲਾਉਣੇ ਆ ਅਤੇ ਛੱਤ ਦੇ ਉੱਤੇ ਉਹ ਦੂਜੇ ਕਹਿ ਰਹੇ ਆ ਕਿ ਬੁੱਤ ਨਹੀਂ ਲਾਉਣੇ। ਇੱਕ ਬੰਦਾ ਅੱਗ ਲਾਉਣ ਆਇਆ ਪੰਜਾਬ ਨੂੰ, ਦੂਜੇ ਬੰਦੇ ਉਹਦੇ ਉੱਤੇ ਤੇਲ ਪਾਉਣ ਵਾਸਤੇ ਆਏ। ਮਤਲਬ ਇਸ ਤਰ੍ਹਾਂ ਇਹ ਰਲ ਕੇ ਜਿਹੜੀ ਜਿਹੜਾ ਪੰਜਾਬ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸਾਡੇ ਅਸੀਂ ਐਜ਼ ਏ ਸਿੱਖ ਸਾਡੀ ਸੰਸਥਾ ਲੰਗਰ ਮਾਤਾ ਖੀਵੀ ਵੱਲੋਂ ਜਿੰਨਾ ਸਮਾਂ ਉੱਥੇ ਚੱਲਿਆ ਹਰ ਰੋਜ਼ ਲੰਗਰ ਦੀ ਸੇਵਾ ਜਿੰਨੀ ਵੀ ਉੱਥੇ ਲੋੜ ਹੁੰਦੀ ਸੀ ਉਹ ਪਹੁੰਚਾਉਂਦੇ ਸੀ। ਜਦੋਂ ਤੋਂ ਇਹ ਅੰਦੋਲਨ ਚੱਲ ਮਤਲਬ ਇਹ ਘਟਨਾ ਵਾਪਰੀ ਇੱਕ ਇੱਕ ਦਿਨ ਅਸੀਂ ਨਾਰ ਰਹੇ ਸਾਰੇ ਬੰਦਿਆਂ ਦੇ, ਜਿਹੜੇ ਬੰਦੇ ਇੱਥੇ ਦਾਖਲ ਸੀ ਉਹਨਾਂ ਦਾ ਹਾਲ ਚਾਲ ਪੁੱਛਦੇ ਰਹੇ। ਪਰ ਅਸੀਂ ਇੱਕ ਵੀ ਦਿਨ ਇਹ ਨਹੀਂ ਕੋਸ਼ਿਸ਼ ਕੀਤੀ ਕਿ ਯਾਰ ਅਸੀਂ ਉਹਦੇ ਤੋਂ ਲਾਹਾ ਲੈਣਾ, ਕਿਉਂਕਿ ਜੇ ਸਾਡੇ ਪਿਓ ਦੀ ਪੱਗ ਲੱਥੀ ਹੈ ਅਤੇ ਅਸੀਂ ਉਹਦੇ ਤੋਂ ਜਿਹੜਾ ਸਿਆਸੀ ਲਾਹਾ ਲੈਣ ਲੱਗ ਜਾਈਏ ਤਾਂ ਸਾਡੇ ਤੋਂ ਬੇਗੈਰਤ ਬੰਦਾ ਹੀ ਨਹੀਂ ਕੋਈ ਹੋ ਸਕਦਾ। ਜੇ ਅਸੀਂ ਬਾਦਲਾਂ ਦਾ ਅੱਜ ਬੇੜਾ ਗਰਕ ਕਿਉਂ ਹੋਇਆ,
ਬਾਦਲਾਂ ਨੇ ਸਾਰੀ ਦੁਨੀਆ ਮੰਗਦੀ ਹੈ ਕੁੱਲ ਕੁੱਲ ਮਾਲਕ ਗੁਰੂ ਗ੍ਰੰਥ ਸਾਹਿਬ ਤੋਂ ਇਹੀ ਅਖੰਡ ਪਾਠ ਕਰਾ ਕਰਾ ਕੇ ਮੰਗਦੇ ਰਹੇ ਆ। ਉਹਨਾਂ ਨੇ ਕੁਛ ਕੋਈ ਚੀਜ਼ ਅਜਿਹੀ ਨਹੀਂ ਜਿਹੜੀ ਬਾਦਲ ਪਰਿਵਾਰ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਹੀਂ ਦਿੱਤੀ, ਪਰ ਉਹਨਾਂ ਨੂੰ ਪਤਾ ਨਹੀਂ ਕਿਹੜੀ ਇਹੋ ਜਿਹੀ ਲਾਲਸਾ ਉੱਠ ਮਨ ਦੇ ਵਿੱਚ ਖੜੀ ਹੋਈ, ਉਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਤੀ ਅਤੇ ਅੱਜ ਪੰਜਾਬ ਦੇ ਵਿੱਚ ਤੀਜੇ ਨੰਬਰ 'ਤੇ ਥੂ ਥੂ ਹੋ ਰਹੀ ਹੈ। ਅਸੀਂ ਤਾਂ ਕਦੇ ਸਾਡੀ ਕੋਸ਼ਿਸ਼ ਇਹ ਹੁੰਦੀ, ਅਸੀਂ ਉਹਨਾਂ ਨੂੰ ਵੀ ਕਦੇ ਮਾੜਾ ਨਹੀਂ ਕਹਿੰਦੇ ਯਾਰ ਚੱਲ ਕੋਈ ਗੱਲ ਨਹੀਂ, ਜਦੋਂ ਕੁਦਰਤ ਦੀ ਲਾਠੀ ਬੇਆਵਾਜ਼ ਹੈ ਉਹ ਆਪਦਾ ਕੰਮ ਕਰ ਰਿਹਾ। ਕੈਪਟਨ ਅਮਰਿੰਦਰ ਸਿੰਘ ਨੇ ਝੂਠੀ ਸਹੁੰ ਖਾਧੀ ਸੀ, ਆ ਤੁਸੀਂ ਕੈਪਟਨ ਅਮਰਿੰਦਰ ਸਿੰਘ ਦਾ ਹਸ਼ਰ ਦੇਖ ਰਹੇ ਹੋ। ਜਿਹੜੇ ਬੰਦੇ ਨੂੰ ਲੋਕ ਡੀਕਦੇ ਹੁੰਦੇ ਸੀ ਜਦੋਂ ਪਹਿਲੀ ਵਾਰੀ ਮੁੱਖ ਮੰਤਰੀ ਬਣਿਆ ਸੀ ਤਾਂ ਸੜਕਾਂ 'ਤੇ ਆਇਆ, ਲੋਕ ਸੜਕਾਂ 'ਤੇ ਖੜ੍ਹੇ ਸੀ, ਪੰਜਾਬ ਦੇ ਇਤਿਹਾਸ 'ਚ ਮੈਨੂੰ ਲੱਗਦਾ ਕਿਸੇ ਮੁੱਖ ਮੰਤਰੀ ਨਾਲ ਨਹੀਂ ਹੋਇਆ। ਅਤੇ ਅੱਜ ਕੈਪਟਨ ਅਮਰਿੰਦਰ ਸਿੰਘ ਘਰੋਂ ਨਿਕਲਣ ਤੋਂ ਡਰਦਾ ਵੀ ਬਾਹਰ ਗਿਆ ਤਾਂ ਲੋਕ ਰੋੜੇ ਮਾਰਨਗੇ। ਇਹ ਇਹਨਾਂ ਦੀਆਂ ਕਰਤੂਤਾਂ ਹੈ, ਅਤੇ ਇਹਨਾਂ ਦੀਆਂ ਕਰਤੂਤਾਂ ਨੇ ਹੀ ਜੋ ਇਹਨਾਂ ਨੇ ਝੂਠ ਬੋਲਿਆ ਉਹ ਇਹਨਾਂ ਦੀਆਂ ਕਰਤੂਤਾਂ ਕਰਕੇ ਸਾਰਾ ਕੁਛ ਨੰਗਾ ਹੋਇਆ। ਅਸੀਂ ਤਾਂ ਜੇ ਅਸੀਂ ਪੋਲੀਟੀਕਲ ਪਾਰਟੀ ਹਾਂ ਅਸੀਂ ਹੋਰ ਮੁੱਦਿਆਂ 'ਤੇ ਰਾਜਨੀਤੀ ਕਰਦੇ ਹਾਂ, ਇਸ 'ਤੇ ਅਸੀਂ ਗੱਲ ਹੀ ਨਹੀਂ ਕਰਦੇ। ਅੱਛਾ, ਅਰਵਿੰਦ ਕੇਜਰੀਵਾਲ ਅੰਮ੍ਰਿਤਸਰ ਸਾਹਿਬ ਆਉਂਦੇ ਨੇ, ਇਹ ਐਲਾਨ ਕਰਕੇ ਜਾਂਦੇ ਆ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਚਿਹਰਾ ਸਿੱਖ ਚਿਹਰਾ ਹੋਏਗਾ, ਪਰ ਦੂਸਰੇ ਪਾਸੇ ਦੋ ਵਾਰ ਸਰਕਾਰ ਤੁਹਾਡੀ ਬਣ ਚੁੱਕੀ ਹੈ, ਤੀਸਰੀ ਵਾਰੀ ਬਣ ਚੁੱਕੀ ਹੈ ਦਿੱਲੀ ਦੇ ਵਿੱਚ, ਪਰ ਮੰਤਰੀ ਮੰਡਲ ਵਿੱਚ ਇੱਕ ਵੀ ਤੁਹਾਡਾ ਸਿੱਖ ਚਿਹਰਾ ਨਹੀਂ ਲਿਆ। ਕੀ ਕਿਹੜੇ ਦਿੱਲੀ ਦੇ ਸਿੱਖ ਉਹ ਕੇਜਰੀਵਾਲ ਨੂੰ ਵੋਟ ਨਹੀਂ ਪਾਉਂਦੇ, ਉੱਥੇ ਸਿੱਖ ਚਿਹਰਾ ਕਿਉਂ ਨਹੀਂ ਲਿਆ ਜਾਂਦਾ ਮੰਤਰੀ ਮੰਡਲ 'ਚ? ਦੇਖੋ, ਇਹ ਆ ਵੀ ਸਾਰੀਆਂ ਜਗ੍ਹਾ ਦੀ ਵੱਖਰੀ ਵੱਖਰੀ ਸਟ੍ਰੈਟਜੀ, ਵੱਖਰੇ ਵੱਖਰੇ ਤਰੀਕੇ ਦੇ ਨਾਲ, ਕਿਉਂਕਿ ਦਿੱਲੀ ਦੇ ਵਿੱਚ ਬਹੁਤ ਕੁਛ ਕੰਟਰੋਵਰਸੀਅਲ ਚੱਲਦਾ। ਉਹਦੇ 'ਚ ਕੀ ਆ ਵੀ ਸਰਕਾਰ ਨੂੰ ਬੰਨਿਆ ਹੋਇਆ, ਤੁਹਾਨੂੰ ਪਤਾ ਵੀ ਸਾਡੇ 14-15 MLA ਦੀਆਂ ਇਹਨਾਂ ਨੇ ਰੱਦ ਕਰਤੀ ਸੀ। ਉਹਦੇ ਕਾਰਨ ਕੀ ਸੀ ਕਿ ਉਹਨਾਂ ਨੇ ਉੱਥੇ ਕੇਂਦਰ ਸ਼ਾਸਿਤ ਪ੍ਰਦੇਸ਼ ਹੋਣ ਕਰਕੇ ਉਹਨਾਂ ਦੀਆਂ ਲਿਮਿਟੇਸ਼ਨ ਨੇ, ਬਹੁਤ ਸਾਰੀਆਂ ਚੇਅਰਮੈਨੀਆਂ ਸਾਡੇ ਸਰਦਾਰਾਂ ਦੇ ਕੋਲ ਆ, ਬਹੁਤ ਸਾਰੇ ਜਿਹੜੇ ਉੱਥੋਂ ਦੇ, ਕਿਉਂਕਿ ਜਿਹੜੀ ਪੰਜਾਬੀ ਅਕੈਡਮੀ ਅੱਜ ਹੁਣ ਵੀ ਜਿਹੜੇ 600-700 ਮਾਸਟਰ ਭਰਤੀ ਕੀਤੇ ਜਾ ਰਹੇ, ਟੀਚਰ ਭਰਤੀ ਕੀਤੇ ਜਾ ਰਹੇ ਪੰਜਾਬੀ ਦੇ। ਔਰ ਬਹੁਤ ਸਭ ਤੋਂ ਵੱਡੀ ਗੱਲ, ਤੁਸੀਂ ਜਦੋਂ ਜਾਂਦੇ ਸੀ, ਅਸੀਂ ਵੀ ਜਾਂਦੇ ਸੀ, ਗੁਰਦੁਆਰਾ ਸੀਸਗੰਜ ਸਾਹਿਬ ਦੇ ਮੂਹਰੇ ਚਾਂਦਨੀ ਚੌਂਕ ਦੇ ਵਿੱਚ ਗੰਦ ਪਿਆ ਹੁੰਦਾ ਸੀ, ਔਰ ਅੱਜ ਤੁਸੀਂ ਜਾ ਕੇ ਦੇਖੋਗੇ ਕਿ ਉਹ ਇੰਨੀ ਸਾਫ਼ ਸੁਥਰੀ ਜਗ੍ਹਾ ਬਣਾਈ ਹੈ, ਔਰ ਉੱਥੇ ਇਉਂ ਲੱਗਦਾ ਵੀ ਯਾਰ ਬੰਦਾ ਭੁੰਜੇ ਬੈਠ ਕੇ ਜਿਹੜਾ ਹੈਗਾ ਉਹ ਆਪਦੀ ਰੋਟੀ ਵੀ ਖਾ ਸਕਦਾ, ਇੱਡੀ ਸੁੰਦਰ ਉਹਨਾਂ ਨੇ ਜਗ੍ਹਾ ਬਣਾਈ। ਪਰ ਦਿੱਲੀ ਕਮੇਟੀ ਦੇ ਪ੍ਰਧਾਨ ਜਿਹੜੇ ਮਨਜਿੰਦਰ ਸਿਰਸਾ ਜੀ ਨੇ, ਉਹ ਤਾਂ ਇਲਜ਼ਾਮ ਲਾ ਰਹੇ ਨੇ ਵੀ ਉੱਥੇ ਗੱਡੀਆਂ ਅੰਦਰ ਜਾਂਦੀਆਂ ਸੀਗੀਆਂ, ਤੁਸੀਂ ਬੰਦ ਕਰਤੀਆਂ। ਦੇਖੋ, ਜਿਹੜੀ ਚੀਜ਼ ਜਿੱਥੇ ਹੁਣ ਤੁਸੀਂ ਇਹ ਥੋੜ੍ਹਾ ਵੀ ਤੁਸੀਂ ਇੱਥੇ ਟਰੱਕ ਲੈ ਕੇ ਤੁਰੇ ਫਿਰੋਗੇ, ਤੁਹਾਡੇ ਗੁਰਦੁਆਰਾ ਸਾਹਿਬ ਦੇ ਅੱਗੇ ਰੇਹੜੀਆਂ ਲੱਗੀਆਂ ਹੁੰਦੀਆਂ ਸੀ, ਮੈਂ ਆਪ ਦੇਖੀਆਂ ਉੱਥੇ ਮੀਟ ਤੱਕ ਦੀਆਂ ਰੇਹੜੀਆਂ ਲੱਗੀਆਂ ਹੁੰਦੀਆਂ ਸੀ ਉੱਥੇ ਕੋਲ, ਮਤਲਬ ਮੈਂ ਕਿਸੇ ਦੀ ਸੁਣੀ ਸੁਣਾਈ ਗੱਲ ਨਹੀਂ। ਉਸ ਏਰੀਏ ਨੂੰ ਜੇ ਸਾਫ਼ ਕਰਾਇਆ, ਜੇ ਤੁਸੀਂ ਕੁਛ ਉਹਦੇ ਵਾਸਤੇ ਤੁਹਾਨੂੰ ਕੋਈ ਉਹ ਵੀ ਕਰਨਾ ਪਊਗਾ ਵੀ ਜੇ ਤਾਂ ਅਸੀਂ ਕੋਈ 100-150 ਮੀਟਰ ਤੋਂ ਪਿੱਛੋਂ ਤੁਰ ਕੇ ਵੀ ਜਾ ਵੜਾਂਗੇ, ਅਸੀਂ ਪੰਜਾਬ 'ਚੋਂ ਚੱਲ ਕੇ ਗਏ ਹਾਂ ਜਾਂ ਦਿੱਲੀ ਦੇ ਜਿਹੜੇ ਲੋਕ ਚੱਲ ਕੇ ਆਉਂਦੇ ਆ, ਪਰ ਉਹ ਜਿਹੜੀ ਖੂਬਸੂਰਤ ਜਗ੍ਹਾ ਬਣਾਈ ਹੈ, ਅਸੀਂ ਦਰਬਾਰ ਸਾਹਿਬ ਵੀ ਜਾਂਦੇ ਹਾਂ, ਦਰਬਾਰ ਸਾਹਿਬ ਗੱਡੀਆਂ ਪਿੱਛੇ ਕਿੱਥੇ ਰੋਕਦੇ ਹਾਂ, ਉਹ ਵੀ ਤਾਂ ਰੁਕਦੀਆਂ ਕਿ ਨਹੀਂ, ਕਿ ਆਪਾਂ ਕਿੰਨਾ ਤੁਰ ਕੇ ਜਾਂਦੇ ਪਹਿਲਾਂ ਉੱਥੋਂ ਤੱਕ ਜਾਂਦੇ। ਜੇਕਰ ਤੁਹਾਨੂੰ ਖੂਬਸੂਰਤੀ ਕੋਈ ਚੀਜ਼ ਬਣਾ ਕੇ ਕਿਸੇ ਨੇ ਦਿੱਤੀ ਹੈ, ਉਹ ਸਿਰਫ ਇਸ ਵਾਸਤੇ ਵੀ ਯਾਰ ਇਹ ਸਾਡੀ ਪਾਰਟੀ ਨੇ ਨਹੀਂ ਕੀਤਾ, ਦਿੱਲੀ ਦੇ ਵਿੱਚ ਜੋ ਕੁਛ ਅੱਜ ਸਿਰਸੇ ਹੁਣੀ ਕਰ ਰਹੇ ਆ, ਕੌਮ ਦਾ ਸਿਰ ਆ ਜਿਹੜਾ ਬੜੇ ਵਾਰੀ ਇਹਨਾਂ ਨੇ ਥੱਲੇ ਲਵਾਇਆ, ਜਿਹੜੇ ਇਹਨਾਂ ਨੇ ਗੁਰੂ ਘਰਾਂ ਦੇ ਇਲੈਕਸ਼ਨਾਂ ਦੇ ਵਿੱਚ ਦਾਰੂਆਂ ਵੰਡਣੀਆਂ ਅਤੇ ਹੋਰ ਕੁਛ ਕਰਨਾ, ਇਹ ਬੰਦਿਆਂ ਦਾ ਜਿਹੜਾ ਕਿਰਦਾਰ, ਜਿਹੜੇ ਬੰਦੇ ਸੁਖਬੀਰ ਬਾਦਲ ਨੂੰ ਆਪਦਾ ਲੀਡਰ ਮੰਨਦੇ ਆ, ਮੈਂ ਯਾਰ ਉਹਨਾਂ ਬੰਦਿਆਂ ਦਾ ਕਿਰਦਾਰ ਕੀ ਹੋ ਸਕਦਾ ਜਿਹਨਾਂ ਦੀ ਅਣਖੀ ਹੈ ਨਹੀਂ ਯਾਰ, ਸਾਡੇ ਗੁਰੂ ਦੀ ਬੇਅਦਬੀ ਜਿਹੜੇ ਬੰਦਿਆਂ ਨੇ ਕਰਾਈ ਹੈ ਅਤੇ ਅਸੀਂ ਯਾਰ ਉਸ ਬੰਦਿਆਂ ਨੂੰ ਲੀਡਰ ਮੰਨ ਰਹੇ ਹਾਂ, ਇਹ ਜੇ ਬੰਦੇ ਦੀ ਤਾਂ ਮੈਨੂੰ ਲੱਗਦਾ ਆਪਾਂ ਨੂੰ ਗੱਲ ਹੀ ਨਹੀਂ ਕਰਨੀ ਚਾਹੀਦੀ। ਗੁਰਬਾਣੀ ਕਹਿੰਦੀ ਨੁਗਰੇ ਕਾ ਹਾ ਨਾਉ ਬੁਰਾ, ਇਹ ਜੇ ਬੰਦਿਆਂ ਦਾ ਸਾਨੂੰ ਨਾਂ ਹੀ ਨਹੀਂ ਲੈਣਾ ਚਾਹੀਦਾ। ਅੱਛਾ, ਥੋੜ੍ਹਾ ਵਿਸ਼ਾ ਬਦਲ ਰਿਹਾ ਮੈਂ। ਸੁਖਪਾਲ ਖਹਿਰਾ ਤੁਹਾਡੇ ਮਿੱਤਰ ਰਹੇ ਨੇ, ਪੁਰਾਣੇ ਪਾਰਟੀ 'ਚ ਵੀ ਰਹੇ ਨੇ, ਔਰ ਮੈਨੂੰ ਲੱਗਦਾ ਵੀ ਤੁਹਾਡੇ ਨਿੱਜੀ ਤੌਰ 'ਤੇ ਵੀ ਤੁਹਾਡੇ ਨਾਲ ਉਹਨਾਂ ਪ੍ਰੇਮ ਸੀ। ਬਲਦੇਵ ਸਿੰਘ ਜੈਤੋਂ ਨੂੰ ਤੁਸੀਂ ਵਾਪਸ ਲਿਆਉਂਦੇ ਆ, ਪਾਰਟੀ 'ਚ ਲੈ ਕੇ ਆਏ ਹੋ, ਪਰ ਖਹਿਰਾ ਨੂੰ ਵਾਪਸ ਮਨਾਉਣ ਵਿੱਚ ਤੁਸੀਂ ਸਫਲ ਨਹੀਂ ਹੋ ਸਕੇ, ਉਹਦਾ ਕੀ ਕਾਰਨ ਰਿਹਾ? ਦੇਖੋ, ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਵੀ ਤੁਸੀਂ ਕਿੱਥੋਂ ਤੱਕ ਜਾ ਸਕਦੇ ਹੋ, ਤੁਹਾਡੀਆਂ ਲਿਮਿਟੇਸ਼ਨ ਨੇ। ਸੁਖਪਾਲ ਸਿੰਘ ਖਹਿਰਾ ਨਹੀਂ, ਮੈਂ ਆਮ ਆਦਮੀ ਪਾਰਟੀ ਦੇ ਅੰਦਰ ਹਰ ਉਹ ਬੰਦੇ ਦਾ ਮੈਂ ਮਿੱਤਰ ਹਾਂ ਜਿਹੜਾ ਬੰਦਾ ਪਾਰਟੀ ਨੂੰ ਜਾਂ ਪੰਜਾਬ ਦੇ ਭਲੇ ਦੀ ਕੋਈ ਗੱਲ ਕਰਦਾ। ਔਰ ਖਹਿਰਾ ਸਾਹਿਬ ਜਦੋਂ ਪਾਰਟੀ ਦੇ ਅੰਦਰ ਸੀ, LOP ਸੀ,
उदों जी ट्वीट वाली गल जाए तो गल बहुत क्योंकि उदू पहला खहरा साहब ना असी मीटिंग करते होंगे सी और उन्होंने जमीनी हकीकत भी दसते और मीटिंग के अंदर असी ये गल कही खहरा साहब जे तुसी सीएम बनने बारे सोचते हो ना तो तुहानू आम आदमी पार्टी बना सकती मैं आपदे मूँह कहा सी उन्होंने पर इहदी इक्को शर्त है कि तुसी पंजाब के जिन्हें भी आम आदमी पार्टी के वलंटियर है उन्होंने नाल लैके चलो कई बार यूं हुंदा भी दुश्मनी करो तो जम के करो फिर कभी दोस्त बन जाए तो शर्मिंदा ना हो पर खहरा साहब ने दोस्त बनने वाली कोई गल ही नहीं छड्डी कोई रस्ता तो छड्ड दिंदे भी यार इस रस्ते ते तुसी आके मैनू लैके जा सकते हो जदों कोशिश की उन्होंने उस गल नू पार्टी की कमजोरी बनाने की कोशिश की अज आ जिथे पार्टी खड़ी है ये वलंटियर के सिर पर खड़ी है बड़े बड़े लीडर छड्ड के पर जिहड़ा सिद्धांत आ हमेशा सिद्धांत जिद्दां हुंदा बंदा कोई वड्डा नहीं हुंदा जदों तुसीं अज मैनू लोग पसंद क्यों करदे आ भी मैं सच्ची सच्ची गल करदा लोगों लई खड़दा जे मैं अज आपदा सिद्धांत छड्ड दूं मैनू लोग छड्ड जाणगे नशेड़ी पुत नूं मां छड्ड जांदी है जे नशा करन लग जे जदों वह पुत कमा के लिआउंदा उही मां उहदे वास्ते दुध दा गलास तत्ता करके रखदी इवें यही बंदे आ जिहड़े लीडर आपदे आप नूं कहाउंदे आ जदों इन्हां ने सिद्धांत छड्डिआ लोगों ने छड्डता अपने सामने अरविंद केजरीवाल के उपर ये इल्जाम लगता भी वह पार्टी ताना शाह रवैये न चलाते कि सहमत ये देखो ताना शाह जेडे पार्टी चो गए हुए बंदे इल्जाम लाते गल का देखो अरविंद केजरीवाल एक वो बंदा जोड़ा मिट्टी ने जुड़िया हुआ बंदा उन्होंने हर बंदे की परख है मैनू पंजाब दे विचों पार्टी ने बुला के हुण दुबारा फिर हलका इंचार्ज लाया दिल्ली बुला के कहा उन्होंने भी तुसी कम कर रहे हो साड़ी हर एक चीज़ ते निगाह रखते हो इन्ना बंदा मैथों आपदे पिंड दे वलंटियर ते निगाह नहीं रखी जाती भी यार कोई बंदा कम कर रहा कि नहीं कर रहा और वो सारा कुछ वो देख रहे हैं वो जमीन नाल जुड़िया हुआ लीडर है जिहड़ा बंदा जिहड़ी जगह ते फिट नहीं बैठता मैं फर्ज करो मैं नहीं इत्थे फिट बैठता मैनू पासे करनगे लांबे करनगे ता जदों बंदा ज पार्टी ने बड़े बड़े मान सम्मान भी दिते पार्टी ने जिहड़े बंदे कहिंदे आ भी सानू पासे करता उन्हां नू जिन्ना मान पार्टी ने दिता मैं ना भी दिता ही किसे नू नहीं जिहड़े भी बंदे ये गल कहिंदे आ किसे नू एम पी बनाता किसे नू एम एल ए बनाता किसे नू कुछ बनाता विरोधी धिर दे नेता भी रहे फूलका जी सत्कारयोग ने साडे क्योंकि सिख लीडर है हमेशा सत्कार नाल फूलका जी बुलाईदा उन्होंने आप विरोधी धिर दे नेता दा अहुदा छड्डिया आप उन्होंने मर्जी नाल एम एल ए दा अहुदा छड्डिया ते गालां अरविंद केजरीवाल नूं। अच्छा सिखू साहब एक सवाल मैं जरूर तुहाडे कोल पुछना चाहना 1980 तो पहला जिहड़ियां भी धिरां पंजाब दे विच चोण लड़दियां सी उन्हां दा जिहड़ा आपां कह लो भी चोण मैनीफेस्टो हुंदा सी ओह हुंदा सी भी आनंदपुर दा मता चंडीगढ़ पंजाब दा होवे पंजाबी मां बोली पंजाब च लागू होनी चाहीदी है इदां दे जिहड़े हुंदे सी ओह मुद्दे हुंदे सी हुण कोई भी जिहड़ी राजनीतिक धिर है पंजाब विच चोण लड़दी आ ओह आनंदपुर दा मता जदों कि आनंदपुर दे मते विच सारे जिहड़े उस संविधान दे मुताबक मंगां ने चंडीगढ़ दी गल है पंजाबी मां बोली दी गल है ये उत्ते कोई भी राजनीतिक धिर होण गल करनों हट गई हुण जिहड़ी गल हुंदी आ ओह सारी ये हुंदी है वी गलियां बनावांगे नालियां बनावांगे जी इदां हुंदी आ ओह जिहड़े मुख मुद्दे सी पंजाब दे कि तुसीं यतन करोगे कि सिख होण दे नाते पंजाब दे होण दे नाते भी आम आदमी पार्टी अपने चोण मैनीफेस्टो दे विच इह मुद्दे भी उठावे देखो असीं पहलां वी जिहड़ा सीगा ओह साडा इह सिधांत है कि पंजाब दा जिहड़ा केजरीवाल साहब नूं कई वार जिहड़ा सवाल दो तरह के करते हुण आपां दो बंदे बैठे हाँ थोनू भी बंदा कोई पुछे भी थोनू पानी चाहिए तो मैनू भी पुछे पानी चाहिए पानी तो तुसीं पीना पर तुसीं मेरा गिलास नहीं पीना गा दिल्ली का वखरा दिल्ली दे विच तां जमणा लंघदी है पर गल इस ढंग ना करते भी उन्होंने ऐ लगे भी पंजाब का पानी दिल्ली जाऊगा पंजाब का पानी हरियाणे जाऊगा किहड़े बंदिआं ने शरारतां कीतीआं यही बादल यही बीजेपी वालिआं ने शारदा जमुना लिंक नहर है अद्धी बनी पई है उहदे नाल राजस्थान के भी 8-10 जिलों पानी दिता जा सकता सारी हरियाणे पानी दिता जा सकता और यूपी नूं डुबण तो बचाया जा सकता पर वो गल्लां क्यों नहीं करते वो लोग क्योंकि उन्होंने यूपी के लोग डुबाने भी है राजस्थान के लोग भुखे भी रखने हरियाणे के लोग भुखे भी रखने
ਉਹ ਕਿਉਂ ਰੱਖਣੇ ਆ? ਕਿਉਂਕਿ ਜਦੋਂ ਲੋਕ ਰੱਜ ਜਾਣਗੇ, ਲੋਕ ਪੜ੍ਹ ਲਿਖ ਜਾਣਗੇ ਤਾਂ ਸਾਡੇ ਤੋਂ ਉਹ ਹਿਸਾਬ ਮੰਗਣਗੇ। ਅਰਵਿੰਦ ਕੇਜਰੀਵਾਲ ਦੀ ਜਦੋਂ ਪੰਜਾਬ ਦੇ ਵਿੱਚ ਆਪਣੀ ਸਰਕਾਰ ਆਊਗੀ, ਤੁਸੀਂ ਇੱਕ ਵੇਖੋ, ਚਲੋ ਆਪਾਂ ਦੂਜੇ ਰੌਲੇ ਤਾਂ ਛੱਡ ਦਿਓ, ਹਰੀਕਾ ਪੱਤਣ ਝੀਲ ਹੈ, ਬਹੁਤ ਵੱਡੀ ਝੀਲ ਹੈ ਔਰ 10,000 acres ਜਿਹੜੀ ਹੈਗੀ ਹੈ ਜਗ੍ਹਾ ਤੇ ਉਹ ਫੈਲੀ ਹੋਈ ਹੈ, ਏਡੀ ਵੱਡੀ ਝੀਲ ਹੈ ਔਰ ਉੱਥੇ ਬਹੁਤ ਵੱਡੀਆਂ ਸੈਰਗਾਹਾਂ ਬਣਾਈਆਂ ਜਾ ਸਕਦੀਆਂ, ਜਿੰਨੀਆਂ ਖੁੱਲ੍ਹੀਆਂ ਝੀਲਾਂ ਹੈ। ਤਾਂ ਉਹ ਜਿਹੜੀ ਸਾਰੀ ਰੇਤੇ ਨਾਲ ਭਰੀ ਪਈ ਹੈ, ਉਹਨੂੰ ਸਾਫ਼ ਕਰਨ ਵਾਲੇ ਪਾਸੇ ਕਿਸੇ ਦਾ ਕੋਈ ਧਿਆਨ ਨਹੀਂ। ਜੇ ਉਹਨੂੰ ਇਕੱਲੀ ਨੂੰ ਭਰ ਕੇ ਰੱਖ ਲਿਆ ਜਾਵੇ ਤਾਂ 8 ਜ਼ਿਲ੍ਹੇ ਰਾਜਸਥਾਨ ਦੇ ਅਤੇ 6-7 ਜ਼ਿਲ੍ਹੇ ਪੰਜਾਬ ਦੇ ਇਕੱਲੀ ਉਹ ਝੀਲ ਪਾਣੀ ਦੇ ਸਕਦੀ। ਗੰਦਾ ਜਿਹੜਾ ਪਾਣੀ ਹੈ ਲੁਧਿਆਣੇ ਜਲੰਧਰ ਦਾ, ਉਹ ਜਾਣ ਬੁੱਝ ਕੇ ਉਹਦੇ ਵਿੱਚ ਦਰਿਆ ਦੇ ਵਿੱਚ ਸਿੱਟਿਆ ਜਾ ਰਿਹਾ ਤਾਂ ਕਿ ਲੋਕ ਬਿਮਾਰ ਹੋਣ, ਲੋਕ ਬਿਮਾਰੀਆਂ ਨਾਲ ਆਰਥਿਕ ਤੌਰ 'ਤੇ ਕਮਜ਼ੋਰ ਹੋ ਜਾਣ, ਆਪਣੀਆਂ ਜ਼ਮੀਨਾਂ ਵੇਚ ਦੇਣ, ਆਪਦੇ ਘਰ ਵੇਚ ਦੇਣ ਜਾਂ ਕੰਗਾਲ ਹੋ ਕੇ ਜਿਹੜੇ ਆ ਉਹ ਮੌਤ ਦੇ ਮੂੰਹ 'ਚ ਵੀ ਚਲੇ ਜਾਣ। ਇਸ ਤਰ੍ਹਾਂ ਦੀਆਂ ਸਟ੍ਰੈਟਜੀਆਂ ਵਰਤਣ ਵਾਲੇ ਲੋਕ ਇਹਨਾਂ ਮੁੱਦਿਆਂ ਨੂੰ ਉਲਝਾ ਕੇ ਰੱਖਦੇ ਆ। ਇੱਕ ਪਾਸੇ ਅਰਵਿੰਦ ਕੇਜਰੀਵਾਲ ਆ ਜਿਹੜੇ, ਉਹ ਦਿੱਲੀ ਦੇ ਲਈ ਜਿਹੜਾ ਹੈ ਉਹ ਰਾਜ ਦਾ ਦਰਜਾ ਮੰਗ ਕਰਦੇ ਆ ਵੀ ਉਹਨਾਂ ਨੂੰ ਵਧਤ ਕਰ ਦਿੱਤੇ ਜਾਣ ਦਿੱਲੀ ਨੂੰ, ਪਰ ਦੂਜੇ ਪਾਸੇ ਜਦੋਂ ਇੱਕ ਰਾਜ ਆ ਜਿਹੜਾ ਕਸ਼ਮੀਰ ਤੋੜਿਆ ਜਾਂਦਾ, ਜੰਮੂ ਕਸ਼ਮੀਰ ਉਹਨੂੰ ਤੋੜਿਆ ਜਾਂਦਾ, ਉੱਤੇ 270 ਧਾਰਾ ਤੋੜੀ ਜਾਂਦੀ ਹੈ, ਅਰਵਿੰਦ ਕੇਜਰੀਵਾਲ ਚੁੱਪ ਰਹਿੰਦੇ ਆ। ਇਹ ਦੋਗਲਾਪਣ ਦੋ ਪਾਸੇ, ਇਹ ਕਿਉਂ ਕੇਜਰੀਵਾਲ ਸਾਹਿਬ ਦੇ? ਦੇਖੋ ਸਾਰੀਆਂ ਗੱਲਾਂ ਇੱਕ ਜਿਹਦੇ 'ਚ ਤੁਹਾਡੇ ਕੋਲ ਪਾਵਰ ਵੀ ਜ਼ਰੂਰੀ ਚਾਹੀਦੀ ਹੈ ਔਰ ਜਿੱਥੇ ਤੁਸੀਂ ਬੋਲ ਕੇ ਤੁਹਾਡਾ ਨੁਕਸਾਨ ਹੁੰਦਾ, ਕਿਉਂਕਿ ਪੋਲੀਟਿਕਸ ਦੇ ਵਿੱਚ ਇਹ ਸਾਡੇ ਪੰਜਾਬ ਦੇ ਲੀਡਰ ਗੁਰੂ ਘਰਾਂ ਦੇ ਵਿੱਚ ਜੈਤੋਂ ਹੁਣੇ ਹੁਣੇ ਜਿਹੜੀ ਜੋ ਕੁਛ ਹੋਇਆ ਉਹਦੇ 'ਤੇ ਪ੍ਰਕਾਸ਼ ਸਿੰਘ ਬਾਦਲ ਦਾ ਕੋਈ ਬਿਆਨ ਆਇਆ? ਸੁਖਬੀਰ ਸਿੰਘ ਬਾਦਲ ਦਾ ਕੋਈ ਬਿਆਨ ਆਇਆ? ਹਾਲਾਂਕਿ ਇਹ ਇਹਨਾਂ ਦੀ ਜਿਹੜੀ ਇਹ ਪਾਰਟੀ ਰਨ ਕਰਦੀ ਇਹਨਾਂ ਨੂੰ, ਉਹਦੇ 'ਤੇ ਇਹਨਾਂ ਦਾ ਕੋਈ ਬਿਆਨ ਨਹੀਂ ਆਇਆ। ਕਿਉਂ ਨਹੀਂ ਆਇਆ? ਕਿਉਂਕਿ ਬਹੁਤ ਸਾਰੀਆਂ ਗੱਲਾਂ ਦੇ ਉੱਤੇ ਚੁੱਪ ਰਹਿਣਾ ਹੁੰਦਾ, ਪੋਲੀਟੀਸ਼ਨ 'ਚ ਰਹਿਣਾ ਪੈਂਦਾ। ਜਦੋਂ ਅਸੀਂ ਸਿਆਸਤ 'ਚ ਆ ਗਏ ਹਾਂ ਸਾਨੂੰ ਕੁਛ ਗੱਲਾਂ 'ਤੇ ਚੁੱਪ ਵੀ ਰਹਿਣਾ ਪਊਗਾ, ਕੁਛ ਗੱਲਾਂ 'ਤੇ ਆਪਦੇ ਹੱਕਾਂ ਲਈ ਲੜਨਾ ਵੀ ਪਊਗਾ। ਕਿਉਂਕਿ ਦਿੱਲੀ ਦਾ ਸੀ ਐੱਮ ਬਣਾਇਆ ਅਰਵਿੰਦ ਕੇਜਰੀਵਾਲ ਨੂੰ, ਉਹਦੀ ਸਭ ਤੋਂ ਪਹਿਲੀ ਪ੍ਰਾਇਓਰਟੀ ਇਹ ਹੈ ਕਿ ਉਹ ਦਿੱਲੀ ਦੇ ਲੋਕਾਂ ਲਈ ਲੜੇ, ਦਿੱਲੀ ਦੇ ਲੋਕਾਂ ਲਈ ਕੰਮ ਕਰਕੇ ਦੁਨੀਆਂ ਨੂੰ ਵਿਖਾਵੇ ਕਿ ਇਸ ਤਰ੍ਹਾਂ ਵੀ ਸਰਕਾਰ ਚੱਲ ਸਕਦੀ, ਇਸ ਤਰ੍ਹਾਂ ਵੀ ਲੋਕਾਂ ਨੂੰ ਬਚਾਇਆ ਜਾ ਸਕਦਾ। ਤਾਂ ਉਹ ਦਿੱਲੀ ਦਾ ਸੀਐਮ ਹੈ, ਉਹਦੇ ਲਈ ਉਹ ਜ਼ਰੂਰੀ ਪਾਬੰਦ ਨਹੀਂ ਕਿ ਉਹ ਹਰ ਬੰਦੇ ਦੇ ਸਵਾਲਾਂ ਦੇ ਜਵਾਬ ਦੇਵੇ, ਕਿਉਂਕਿ ਉਹਨੇ ਆਪਦੀ ਸਟੇਟ ਲੋਕਾਂ ਨੇ ਦਿੱਲੀ ਦੇ ਇਹਨਾਂ ਨੂੰ ਮੁੱਖ ਮੰਤਰੀ ਬਣਾਇਆ, ਉਹ ਆਪਦੇ ਲੋਕਾਂ ਲਈ ਲੜ ਰਿਹਾ। ਪਰ ਉਹ ਆਪਣੇ ਆਪ ਨੂੰ ਉਭਾਰਨਾ ਵੀ ਤਾਂ ਚਾਹੁੰਦੇ ਨੇ ਨਾ ਸਾਰੇ ਭਾਰਤ ਦੇ ਵਿੱਚ, ਅਤੇ ਜਵਾਬ ਤਾਂ ਫਿਰ ਦੇਣੇ ਪੈਣਗੇ। ਦੇਖੋ ਜਦੋਂ ਇਹਨਾਂ ਗੱਲਾਂ ਦੇ ਜਵਾਬ ਦੇਣੇ ਪੈਣਗੇ ਤਾਂ ਉਦੋਂ ਪਤਾ ਲੱਗੂ ਵੀ ਅਰਵਿੰਦ ਕੇਜਰੀਵਾਲ ਕਿਉਂ ਨਹੀਂ ਬੋਲੇ, ਕਿਉਂਕਿ 70 ਦਾ ਜਿਹੜਾ ਮੁੱਦਾ ਹੈ ਇਹ ਕੀ ਹੈ ਸਾਨੂੰ ਤਾਂ ਸਮਝ ਹੈ, ਪੰਜਾਬ ਨੂੰ ਵੀ ਸਮਝ ਹੈ, ਪੰਜਾਬ ਵੱਧ ਅਧਿਕਾਰਾਂ ਦੀ ਗੱਲ ਕਰਦਾ, ਪਰ ਅੱਜ ਤਾਂ ਜਿਹੜਾ ਸਾਰਾ ਕੁਛ ਉਹ ਖਤਮ ਹੋ ਗਿਆ, ਜਿਹੜਾ ਆਪਣਾ ਵੈਟ ਲੱਗਿਆ ਜਾਂ ਇਹ ਚੀਜ਼ਾਂ, ਸਟੇਟਾਂ ਪਹਿਲਾਂ ਚੁੰਗੀਆਂ ਲੱਗਦੀਆਂ ਸੀ, ਸ਼ਹਿਰ ਆਪਦਾ ਮਾਲੀਆ ਆਪ ਇਕੱਠਾ ਕਰਦਾ ਸੀ, ਉਹ ਚੁੰਗੀਆਂ ਖਤਮ ਕਰਤੀਆਂ, ਫਿਰ ਵੈਟ ਲਾ ਕੇ ਕੁਛ ਕਰਕੇ ਸਾਰਾ ਸਟੇਟਾਂ ਤੋਂ ਖੋਹ ਕੇ ਧਾਨਾਂ ਜਿਹੜੀਆਂ ਉਹ ਗੌਰਮੈਂਟਾਂ ਲੈ ਗਈਆਂ। ਤਾਂ ਜਿਵੇਂ ਜਿਵੇਂ ਤਬਦੀਲੀ ਆਊਗੀ ਉਵੇਂ ਉਵੇਂ ਮੁੱਦੇ ਵੀ ਬਦਲਦੇ ਰਹਿਣਗੇ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਮਨੁੱਖਤਾ ਦੇ ਆਪਦੇ ਫਰਜ਼ ਨਿਭਾ ਰਿਹਾ ਅਰਵਿੰਦ ਕੇਜਰੀਵਾਲ, ਦਿੱਲੀ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਉਹ ਹਰ ਫਰਜ਼ ਉਹ ਨਿਭਾ ਰਿਹਾ ਜਿਹੜਾ ਇੱਕ ਮੁੱਖ ਮੰਤਰੀ ਨੂੰ ਨਿਭਾਉਣਾ ਚਾਹੀਦਾ। ਅੱਛਾ ਸਿੱਖੂ ਸਾਹਿਬ, ਲਾਸਟ ਸਵਾਲ, ਪਿਛਲੇ 2017 ਦੇ ਵਿੱਚ ਬਾਹਰੋਂ NRI ਜਿਹੜੇ ਪੰਜਾਬੀ ਨੇ ਉਹਨਾਂ ਨੇ ਤੁਹਾਨੂੰ ਦਿਲ ਖੋਲ੍ਹ ਕੇ ਫੰਡ ਦਿੱਤਾ, ਪਰ ਇਸ ਵਾਰ ਜਿਹੜੇ NRI ਨੇ ਕੁਝ ਉਹ ਤੁਹਾਡੇ ਤੋਂ ਨਿਰਾਸ਼ ਲੱਗਦੇ ਨੇ, ਕੀ ਲੱਗਦਾ ਵੀ ਇਸ ਵਾਰ ਵੀ NRI ਨੇ ਤੁਹਾਨੂੰ ਫੰਡ ਦੇਣਗੇ ਜਿਹਦੇ ਨਾਲ ਤੁਹਾਨੂੰ ਚੋਣ ਲੜਨੀ ਸੌਖੀ ਹੋ ਜਾਵੇਗੀ ਪਾਰਟੀ ਨੂੰ? ਦੇਖੋ NRI ਵੀਰ ਸਾਡੇ ਸਤਿਕਾਰਯੋਗ ਆ ਸਾਰੇ, ਔਰ ਜਿਨ੍ਹਾਂ ਬੰਦਿਆਂ ਨੇ ਫੰਡਿੰਗ ਕੀਤੀ ਹੈ ਉਹਨਾਂ ਨੇ ਬਕਾਇਦਾ ਸਾਨੂੰ ਕਾਰਡ ਵੀ ਭੇਜੇ ਵੀ ਅੱਜ ਅਸੀਂ ਇੰਨਾ ਫੰਡ ਤੁਹਾਨੂੰ ਭੇਜਿਆ, ਅਤੇ ਹੁਣ ਵੀ, ਕਿਉਂਕਿ ਅੱਜ ਅਸੀਂ ਜੇ ਕਹੀਏ ਵੀ ਜਿਹੜੀਆਂ ਅਸੀਂ 17 ਦੇ ਅਖੀਰਲੇ ਦਿਨ ਰੈਲੀ ਕੀਤੀ ਸੀ, ਮੇਰੀ ਰੈਲੀ ਜਿਹੜੀ ਚੱਲੀ ਸੀ ਇੱਥੋਂ ਟਰੈਕਟਰਾਂ ਦੀ ਰੈਲੀ, ਉਹ 32 ਮਿੰਟ ਦੀ ਇੱਕ ਜਗ੍ਹਾ 'ਤੇ ਪੁਆਇੰਟ 'ਤੇ ਇੱਕ ਬੰਦੇ ਨੇ ਖੜ੍ਹ ਕੇ ਵੀਡੀਓ ਬਣਾਈ, ਏਡਾ ਲੰਮਾ ਕਾਫਲਾ ਸੀ। ਪਰ ਅੱਜ ਜਿਹੜੀ ਪੁਜੀਸ਼ਨ ਹੈ, ਅੱਜ ਮੀਟਿੰਗ ਸੀ, ਅੱਜ ਸਾਡੀ ਅੱਜ 250 ਬੰਦਾ ਅੱਜ ਮੀਟਿੰਗ ਦੇ ਵਿੱਚ ਹਾਜ਼ਰ ਸੀ। ਤਾਂ NRI ਜਦੋਂ ਇਲੈਕਸ਼ਨ ਆਊਗਾ, ਹੁਣ ਮੈਂ ਬਾਹਰ ਜਾ ਕੇ ਆਇਆ, ਅਮੈਰੀਕਾ ਜਾ ਕੇ ਆਇਆ, ਮਿਲ ਕੇ ਆਇਆ ਸਾਥੀਆਂ ਨੂੰ, ਕਿਉਂਕਿ ਉਹਨਾਂ ਨੇ ਆਪਦੇ ਕੰਮਕਾਰ ਵੀ ਕਰਨੇ ਆ, ਹੁਣ ਹਰ ਰੋਜ਼ ਤਾਂ ਉੱਥੇ ਵੀ ਰੈਲੀਆਂ ਨਹੀਂ ਕਰ ਸਕਦੇ, ਸਾਨੂੰ ਹਰ ਤਰ੍ਹਾਂ ਦਾ ਉਹਨਾਂ ਦੀ ਸਪੋਰਟ ਵੀ ਆਉਂਦੀ ਯਾਰ ਵੀ ਤੁਸੀਂ ਲੱਗੇ ਰਹੋ, ਕਿਉਂਕਿ ਜੇ ਪੰਜਾਬ ਨੂੰ ਛੱਡ ਕੇ ਸਾਡੇ NRI ਵੀਰ ਬਾਹਰ ਗਏ ਆ ਉਹਦੇ ਲਈ ਕਿਤੇ ਨਾ ਕਿਤੇ ਦੋਵੇਂ ਪਾਰਟੀਆਂ ਜ਼ਿੰਮੇਵਾਰ,
चाहे वह अकाली दल है, चाहे कांग्रेस है, चाहे बीजेपी है, इन्हों के सताए हुए लोग इस देश को छड़ के जा रहे हैं। अज लोग डरते, इत्थे कोई धंधा नहीं करते, कोई कारोबार नहीं करते, जिदे को चार पैसे वह पैसे ला के अपने बच्चों बाहर कढ़ रहा, घर वेच के बाहर जा रहा, उन्होंने लगता भी इत्थे जिहड़ा अज गैंगवार जो चल रही है पंजाब के अंदर, जिस तरह का माहौल पंजाब के अंदर सिरजन की कोशिश की जा रही इन्होंने सरकार वालों, तो वो लोग इतों इस करके गए हैं भी इन लोगों ने 70 साल पंजाब का तो भारत का सत्यानाश करता, और वो चंगी सरकार चाहणगे, वो मुड़ के आना चाहणगे इत्थे कि साढ़े पिंडां दे विच साढ़े माँ बाप के जिहड़े बनाए हुए घर असी रह सकीए, क्योंकि जो सुख छज्जू दे चबारे ना बलख ना बुखारे। आम आदमी पार्टी का सीएम का चेहरा भगवंत मान ही होएगा जां कोई होर भी हो सकता? देखो मैं क्योंकि पिछले समय तो जदों तो पार्टी बनी आ, आपां पार्टी का एनालिसिस करिए, जो कुछ जिहड़े जिहड़े बंदिआं ने कीता, भगवंत मान का पिछला 7-8 साल का जिहड़ा एज ए एम पी जिहड़ा उहदा रोल रहा, उस रोल नूं तुसीं देखो भी उन्होंने दुनिया के अंदर भारत के अंदर लोगों को दस्सिया कि मैंबर पार्लीमेंट को सहूलत होंदियां जां की वो लोगों को सहूलत दे सकता है, कि उहदे कोल कानूनी तौर पर देखो विदेशों के फसे बंदे छुड़ाने, जो कुछ भगवंत मान ने किया मैनू नहीं लगता भी कोई बंदा होर कर सकता, पर जेकर उन्हें इन्ना काम किया तो पार्टी भी इस गल नूं सोच के चलू, पार्टी मेरा काम भी वेखू, पार्टी अमन अरोड़ा जी का काम भी वेखू, पार्टी मीत हेर का काम भी वेखू, पार्टी होर भी जिहड़े साडे LOP साहब का भी काम वेखू, पर वेख के जो असीं तोलांगे तकड़ी दे विच जो लोग तोलणगे तो मैनू लगता भी भगवंत मान आ जिहड़ा साडे सारिआं दे विचों भारी है, और मेरी दिल इच्छा है भी भगवंत मान नूं साडा CM होना चाहिए। तो असीं मन लईए भी भगवंत मान ही होएगा, ऐलान होना बाकी है। देखो गल ये भी कुछ असी मैं वलंटियर भी अक्सर ही आना भी यार कुछ कम पार्टी से भी छड़ दिया करो, साढ़े मुंडे फेसबुक पर भी CM बना दे, पर मैं तुम्हें दसदा भी तोलूगी पार्टी सानू सारिआं नूं, ते तोल के जिहदा भार होया जिहदा पलड़ा भारी होया उहनूं बना देंगे, जिहनूं लोग चाहणगे, लोग उसे नूं चाहणगे जिहड़ा लोगों लिए कम कर। सिखो साहब तुसीं सानूं समां दित्ता, तुहाडा बहुत बहुत धन्यवाद जी, थैंक यू। हाँ जी, वाहिगुरू जी का खालसा वाहिगुरू जी। सो दर्शको ये सन गुरदित सिंह सिखों जिहड़े बड़ी बेबाकी दे नाल और बड़ी ईमानदारी दे नाल उन्होंने साडे हर सवाल का जवाब दिता है। असीं उम्मीद करते हैं कि सिखो साहब आउण वाले समय दे विच इस इलाके की और पंजाब की सेवा इसी तरह दे नाल बड़ी बेबाकी दे नाल करदे रहणगे और पंजाब दे मुद्दियां दे उत्ते अपनी आवाज़ सदा बुलंद करदे रहणगे। मैं सुखबीर सिंह चैणा गुरप्रीत सिंह खाई दे नाल फरीदकोट तों धन्नवाद।